दोस्तों सुखनैब सिंह सिद्धू सिद्धू लाइव शो के जरिए हाजिर हैं। तो अज का दिन खास इस करके हुंदा कि बखतौर सिंह ढिल्लों साहब अपने नाल जुड़दे आ ते बहुत वधिया जानकारी जिहड़ी बाकी विषयां दे नालों हटमी हुंदी है उस नूं आपां टच करन दी कोशिश करदे आ। एक घंटा ना असीं कोई कॉल लैणी हुंदी है ते ना साह लैणा हुंदा, सिर्फ ते सिर्फ गल्लबात करनी हुंदी है। ढिल्लों साहब का शो है जिहड़ा जी वह अपने तक पहुंचदा एक ऐसे सज्जन के सहयोग के नाल जिहड़े न्यूयॉर्क दे विच रहिंदे आ। नाम है दविंदर सिंह माहल ते माहल साहब का बहुत बहुत धन्यवाद न्यूयॉर्क दे विच बैठे हुए साढ़े शो नूं स्पोंसर करदे आ ते नाल ही शामिल ने सरदार बखतौर सिंह ढिल्लों साहब जी। ढिल्लों साहब सत श्री अकाल। सत श्री अकाल जी। सेहतां ठीक ने ढिल्लों साहब? बिल्कुल जी बिल्कुल बिल्कुल, क्योंकि गर्मी बहुत हुई पई है अजकल। बाकी थोड़े वर्गे शरीर से तो नहीं कोई असर हुंदा, सोल शरीर की गल है। दूसरे पास जे राजनीतिक माहौल की गल करिए एक ऐसा मसला जिहड़ा अज आपां छूण जा रहे हैं, बाबरी मस्जिद का मामला। अज देश की सुप्रीम कोर्ट ने बड़ा वड्डा फैसला दिता है और इहदे उत्ते एक ऐसी आगू जिहड़ी मंत्री भी है उमा भारती, उसकी एक टिप्पणी भी आई है, इहदा जिक्र तां करांगे आपां बाद दे विच। पर इह विवाद दा कारण की समझ रहे हो ढिल्लों साहब? असल दे विच तुसीं देखो सुखनैर जी, कारण यह है कि जिहड़ी बाबरी मस्जिद है जी, ए बहुत पुरानी मस्जिद थी ते एदा कलेश भी बहुत पुराना पुरिया हुआ सी। लेकिन 1947 जो भारत आजाद होया जी, उदो ए प्रबंध करता सी कि जेड़ियां कौमी इमारतां खड़ियां इन्हां दा स्टेटस यही रहना चाहिए जी। हिंदू भाईचारे का एक हिस्सा यह कहिंदा सी कि जिथे बाबरी मस्जिद बनी हुई है जी, असल दे विच इत्थे कहिंदे जी रामचरित जी पैदा होए सी ते जिस वेले बाबर इस देश दे विच आया, बाबर ने देश दे उत्ते कब्जा कीता, उस वेले बाबर ने सारे मंदर ढाह के जिन्हां दे विच राम मंदर भी सी इत्थे मस्जिद बना दी। ते उस वेले तो ही ओ इस गल दे ताक विच सी कि मस्जिद ढाई जावे ते इहदी थां दे उत्ते मंदर बनाया जावे। 1949-50 तों लैके बड़े बारी मुकदमे वगैरा चले, लेकिन यह मामला उवें दा उवें रहा। अखीर 1984 दे आपरेशन ब्लू स्टार तों बाद इंदिरा गांधी का कतल हो गया। इंदिरा गांधी के कतल तों बाद राजीव गांधी देश का प्रधानमंत्री बन गया जिहड़ा इंदिरा गांधी का बेटा सी जी। राजीव गांधी की बदकिस्मती है कि वह बुनियादी तौर दे उत्ते राजनीतिक आदमी नहीं सी, वो एक बैलट सी जेडी जिम्मेवारी उन्हें मिल गई प्रधानमंत्री वाली, ना उदे बारे कदे ने सोचा सी कि ना उदे वास्ते तैयार सी ते ना ही उदे कोले उस लेवल दी कोई ट्रेनिंग सी ते ना ही सियासी जेडी आपां कह सकदे आं सूझ समझ सी जी। सो राजीव गांधी ज्यादातर डिपेंडेंट सी अपने सलाहकारां ते, सलाहकार जो पुठी सीधी सलाह दे दिंदे उस सलाह दे ते अमल करदा ते ओ कई बारी फिर घातक भी हो निबड़ी जिहदे विच बाबरी मस्जिद वाला मामला भी आउंदा है जी। असल दे विच तुसीं देखिया कि जदों 84 च इंदिरा गांधी का कतल हो गया, थोड़े समय से राजीव गांधी प्रधानमंत्री बन गया जी, फिर चोणां हुंदियां तां उन्हां चोणां दे विच राजीव गांधी नूं ते कांग्रेस पार्टी नूं इन्ना ज्यादा बहुमत मिलिया कि उन्हें पिछले सारे रिकॉर्ड तोड़ते पंडित जवाहर लाल नेहरू वर्गिया नू भी कदे एडा वड्डा जन समर्थन नहीं सी मिलिया जिहड़ा उस वेले राजीव गांधी नू मिलिया। सब तो वड्डा कारण सी क्योंकि इंदिरा गांधी का कतल जिहड़ा है वह कतल होया सी आपरेशन ब्लू स्टार के प्रतिकरण वजो, क्योंकि आपरेशन ब्लू स्टार की वजह कारण साडे जिहड़ा सिख धर्म का सब तो पवित्र स्थान है श्री हरिमंदर साहब कंपलैक्स, ओहदे ते फौजी हमला होया, बहुत ज्यादा नुकसान होया ते उस नुकसान के नतीजे ने सारा सिख भाईचारा सी जिहड़ा उन्हां दे हिरदयां नूं बलू दित्ता सी, और ओहदे तों प्रतिकर्म दे वजों ही इंदिरा गांधी दे जिहड़े दो सिख सुरक्षा कर्मचारी सी बेअन सिंह ते सतवंत सिंह उन्हां ने इंदिरा गांधी का कतल करता। यह हुण गल अपने आप दे विच बड़ी वड्डी है कि असल दे विच जिहड़ा ओह कतल होया सी, कतल तां धार्मिक भावनावां दे बहन दे विच होके होया सी, लेकिन भारत दी जिहड़ी हिंदू लाबी सी
ਉਹ ਸਿੰਧੂ ਲਾਬੀ ਨੇ ਮਹਿਸੂਸ ਕੀਤਾ ਕਿ ਅਸਲ ਦੇ ਵਿਚ ਇੰਦਰਾ ਗਾਂਧੀ ਦਾ ਕਤਲ ਇਕ ਸਿੱਖ ਘੱਟ ਗਿਣਤੀ ਭਾਈਚਾਰੇ ਨੇ ਕੀਤਾ ਤੇ ਸਾਡੇ ਦੁਸ਼ਮਣ ਇਹ ਹੈ। ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜਿਵੇਂ ਦੇਸ਼ ਦੇ ਵਿਚ ਸਿੱਖ ਕਤਲੇਆਮ ਹੋਇਆ ਖਾਸ ਕਰ ਦਿੱਲੀ ਦੇ ਵਿਚ ਉਹ ਆਪਣੀ ਥਾਂ ਦੇ ਉੱਤੇ ਹੈ ਔਰ ਇਹਦਾ ਦੂਜਾ ਪ੍ਰਤੀਕਰਮ ਮੈਂ ਕਹਿੰਦਾ ਵੀ ਇੰਦਰਾ ਗਾਂਧੀ ਦੇ ਜਿਹੜਾ ਡਿਗਰੀ ਮੇਰੀ ਸਮਝਿਆ ਇੰਦਰਾ ਗਾਂਧੀ ਦੇ ਕਤਲ ਦੇ ਪ੍ਰਤੀਕਰਮ ਵਜੋਂ ਹੀ ਦੁਬਾਰਾ ਜਿਹੜੀ ਇਲੈਕਸ਼ਨ ਹੋਈ ਉਸ ਇਲੈਕਸ਼ਨ ਦੇ ਵਿਚ ਸਾਰੀਆਂ ਹਿੰਦੂਵਾਦੀ ਤਾਕਤਾਂ ਜਿਹਦੇ ਵਿਚ ਆਰ ਐਸ ਐਸ ਪੀ ਸੀ ਉਨ੍ਹਾਂ ਨੇ ਰਾਜੀਵ ਗਾਂਧੀ ਦੀ ਬਹੁਤ ਗਹਿਰੀ ਮਦਦ ਕੀਤੀ ਤਾਂ ਉਹਨੂੰ ਇੰਨੀ ਵੱਡੀ ਮੈਜੋਰਿਟੀ ਮਿਲੀ ਸੀ। ਇਹੀ ਮੈਜੋਰਿਟੀ ਜਿਹੜੀ ਮਿਲੀ ਇਸ ਮੈਜੋਰਿਟੀ ਨੇ ਹੀ ਅਸਲ ਦੇ ਵਿਚ ਬਾਬਰੀ ਮਸਜਿਦ ਵਾਲਾ ਦੁਖਾਂਤ ਜਿਹੜਾ ਉਹ ਸ਼ੁਰੂ ਕੀਤਾ। ਰਾਜੀਵ ਗਾਂਧੀ ਦੇ ਸਲਾਹਕਾਰ ਨੇ ਉਹਨੂੰ ਉੱਠੀ ਸਲਾਹ ਇਹ ਦਿੱਤੀ ਕਿ ਜੇ ਬਾਬਰੀ ਮਸਜਿਦ ਦੇ ਵਿਚ ਪੂਜਾ ਪਾਠ ਕਰਨ ਦੀ ਇਜਾਜ਼ਤ ਹਿੰਦੂ ਭਾਈਚਾਰੇ ਨੂੰ ਦੇ ਦਿੱਤੀ ਜਾਵੇ ਤਾਂ ਉਹਦਾ ਨਤੀਜਾ ਹੋਊ ਕਿ ਹਿੰਦੂ ਭਾਈਚਾਰਾ ਵੀ ਸਾਡੇ ਨਾਲ ਕਾਂਗਰਸ ਪਾਰਟੀ ਦੇ ਨਾਲ ਆ ਸਕਦਾ ਹੈ। ਤਾਂ ਮੇਰਾ ਖਿਆਲ ਹੈ ਸ਼ਾਇਦ 1998-99 ਦਾ ਟਾਈਮ ਸੀ ਜਦੋਂ ਰਾਜੀਵ ਗਾਂਧੀ ਤੋਂ ਇਹ ਗਲਤੀ ਹੋਈ ਔਰ ਉਹਨੇ ਹੋ ਸਕਦਾ ਮੇਰੇ ਸਾਲ ਦਾ ਗੱਤ ਸ਼ਬਦ ਹੋ ਗਏ ਯਾਦ ਨਹੀਂ ਚੇਤੇ ਚ ਉਹਨੇ ਬਾਬਰੀ ਮਸਜਿਦ ਦੇ ਵਿਚ ਪੂਜਾ ਪਾਠ ਖੋਲਣ ਵਾਸਤੇ ਇਜਾਜ਼ਤ ਦਿੱਤੀ ਤੇ ਉਹ ਪੂਜਾ ਪਾਠ ਹੀ ਫਿਰ ਬਾਅਦ ਦੇ ਵਿਚ ਬਾਬਰੀ ਮਸਜਿਦ ਦੀ ਤਬਾਹੀ ਦਾ ਕਾਰਨ ਬਣਦੀ ਹੈ। ਹੁਣ ਅਗਲਾ ਪੜਾ ਖੜਾ ਹੁੰਦਾ ਹੈ ਫਿਰ ਉੱਥੇ ਤੁਹਾਡੇ ਯੂਪੀ ਦੇ ਵਿਚ ਇਕ ਸਰਕਾਰ ਬਣਦੀ ਹੈ ਭਾਰਤੀ ਜਨਤਾ ਪਾਰਟੀ ਦੀ ਜਿਹਦਾ ਮੁਖੀ ਬਣਦਾ ਕਲਿਆਣ ਸਿੰਘ। ਕਲਿਆਣ ਸਿੰਘ ਦੇ ਜ਼ਮਾਨੇ ਦੇ ਵਿਚ ਥੋੜੀ ਜ਼ਮੀਨ ਜਿਹੜੀ ਸੀ ਬਾਬਰੀ ਮਸਜਿਦ ਦੇ ਨਾਲ ਸਬੰਧਤ ਜਿੱਥੇ ਕਿਤੇ ਸੀ 2.77 ਏਕੜ ਜ਼ਮੀਨ ਉਨ੍ਹਾਂ ਨੇ ਐਕਵਾਇਰ ਕਰ ਲਈ ਯੂਪੀ ਦੀ ਸਰਕਾਰ ਨੇ। ਜਦੋਂ ਇਹ ਜ਼ਮੀਨ ਐਕਵਾਇਰ ਕੀਤੀ ਇਹਦੇ ਤੇ ਪ੍ਰੋਟੈਸਟ ਹੋਇਆ ਇਹਦੇ ਤੇ ਕਿਉਂਕਿ ਮੁਕੱਦਮਾ ਪਹਿਲਾਂ ਹੀ ਚੱਲਦਾ ਸੀ ਮੁਕੱਦਮੇ ਵਾਲੀ ਗੱਲ ਹੋਈ ਮੁਕੱਦਮਾ ਸੁਪਰੀਮ ਕੋਰਟ ਤੱਕ ਗਿਆ ਤਾਂ ਸੁਪਰੀਮ ਕੋਰਟ ਨੇ ਪੁੱਛਿਆ ਕਿ ਇਹ ਤੁਸੀਂ ਕੀ ਕਰ ਰਹੇ ਹੋ ਬਹੁਤ ਗਲਤ ਹੋ ਰਿਹਾ ਤਾਂ ਉਸ ਵੇਲੇ ਫਿਰ ਯੂਪੀ ਦੀ ਸਰਕਾਰ ਨੇ ਜਿਹੜੀ ਕਲਿਆਣ ਸਿੰਘ ਦੀ ਸਰਕਾਰ ਸੀ ਉਹਨੇ ਤੇ ਜਿਹੜਾ ਇਨ੍ਹਾਂ ਦਾ ਸੀ ਆਪਣਾ ਮਾਰਗਦਰਸ਼ਕ ਮੰਡਲ ਨੇ ਸੁਪਰੀਮ ਕੋਰਟ ਨੂੰ ਲਿਖ ਕੇ ਦਿੱਤਾ ਕਿ ਅਸੀਂ ਬਾਬਰੀ ਮਸਜਿਦ ਦੇ ਢਾਂਚੇ ਦੇ ਨਾਲ ਕਿਸੇ ਕਿਸਮ ਦੀ ਛੇੜਛਾੜ ਨਹੀਂ ਕਰਾਂਗੇ ਔਰ ਇਹ ਦੇਣ ਤੋਂ ਬਾਅਦ ਜਿੰਨਾ ਕੁ ਸੁਪਰੀਮ ਕੋਰਟ ਨੇ ਉਹਦੇ ਤੇ ਸਟੇ ਵਗੈਰਾ ਨਹੀਂ ਕਹਿੰਦਾ ਠੀਕ ਹੈ ਭਾਈ ਤੁਸੀਂ ਆਪਣਾ ਕੰਮ ਕਰ ਉਥੇ ਪੂਜਾ ਪਾਠ ਦੀ ਗੱਲ ਹੁੰਦੀ ਰਹੀ ਪਰ ਨਾਲ ਦੀ ਨਾਲ ਹੀ ਸਾਰੇ ਦੇਸ਼ ਦੇ ਵਿਚ ਬੜੀ ਕੈਰੀ ਹੋਈ ਕਾਰ ਸੇਵਕਾਂ ਨੂੰ ਉਥੇ ਭਰਤੀ ਕੀਤਾ ਗਿਆ ਕਾਰ ਸੇਵਕਾਂ ਨੂੰ ਉਥੇ ਜਮ੍ਹਾਂ ਕੀਤਾ ਗਿਆ ਜਮ੍ਹਾਂ ਕਰਕੇ ਕਾਰ ਸੇਵਕਾਂ ਨੂੰ ਦੇਸ਼ ਭਰ ਦੇ ਵਿਚੋਂ ਤਿਆਰ ਕੀਤਾ ਗਿਆ ਕਿ ਅਸੀਂ ਬਾਬਰੀ ਮਸਜਿਦ ਢਾਉਣੀ ਹੁਣ ਜੇ ਬਾਬਰੀ ਮਸਜਿਦ ਦੇ ਭੈਣ ਦੀ ਆਪਾਂ ਗੱਲ ਕਰੀਏ ਤਾਂ ਬਾਬਰੀ ਮਸਜਿਦ ਨੂੰ ਥੱਲਿਆ ਉਨ੍ਹਾਂ ਕਾਰ ਸੇਵਕਾਂ ਨੇ ਨਹੀਂ ਡਾਇਆ ਜੇ ਆਪਾਂ ਬਾਬਰੀ ਮਸਜਿਦ ਦੀ ਬਿਲਡਿੰਗ ਨੂੰ ਦੇਖੀਏ ਤਾਂ ਉਹਦੀਆਂ ਕੰਧਾਂ ਘੱਟੋ ਘੱਟ 2.5-2.5 ਫੁੱਟ ਚੌੜੀਆਂ ਸੀ ਤੁਸੀਂ ਦੇਖਿਆ ਸਾਡੇ ਆਮ ਪੁਰਾਣੀਆਂ ਬਿਲਡਿੰਗਾਂ ਨੂੰ ਜੇ ਢਾਉਣ ਲੱਗਦੇ ਆ ਤਾਂ ਦੋ ਹੀ ਤਰੀਕਾਕਾਰ ਹੈ ਜੇ ਪੱਛਮੀ ਦੇਸ਼ਾਂ ਦੀ ਗੱਲ ਦੇਖੀਏ ਆਪਾਂ ਜੇ ਪਹਾੜੀ ਇਲਾਕੇ ਦੇਖੀਏ ਤਾਂ ਫਿਰ ਡਾਇਨਾਮਾਈਟ ਲਾ ਕੇ ਉਡਾ ਦਿੱਤਾ ਜਾਂਦਾ ਜੇ ਦੇਸੀ ਹਿਸਾਬ ਨਾਲ ਦੇਖੀਏ ਤਾਂ ਫਿਰ ਜਿਹੜਾ ਸਿਰੇ ਤੋਂ ਛੱਤ ਤੋਂ ਢਾਉਣੀ ਸ਼ੁਰੂ ਕਰਦੇ ਆ ਆਪਾਂ ਬਾਬਰੀ ਮਸਜਿਦ ਦੇ ਵੀ ਗੁੰਬਦ ਸੀ ਉਹ ਗੁੰਬਦਾਂ ਵਾਲੇ ਪਾਸੇ ਤੋਂ ਉਹਨੂੰ ਢਾਉਣ ਜੇ ਲੱਗਦੇ ਤਾਂ ਮੇਰਾ ਖਿਆਲ ਵੀ ਉਹਨੂੰ ਢਾਉਣ ਦੇ ਬਹੁਤ ਟਾਈਮ ਲੱਗਦਾ ਜੇ ਮਹੀਨੇ ਨਹੀਂ ਤਾਂ ਘੱਟੋ ਘੱਟ ਹਫ਼ਤੇ ਜ਼ਰੂਰ ਲੱਗ ਜਾਂਦੇ ਪਰ ਤੁਸੀਂ ਇਹ ਦੇਖੋ ਵੀ ਬਾਬਰੀ ਮਸਜਿਦ ਕਿੱਡੀ ਤੇਜ਼ੀ ਨਾਲ ਤੇ ਥੋੜੇ ਜਿਹੇ ਸਮੇਂ ਚ ਡਿੱਗੀ ਉਹ ਕਿਵੇਂ ਡਿੱਗੀ ਉਹਦਾ ਕਾਰਨ ਇੱਕ ਇਹ ਹੈ ਕਿ ਉਹਦੇ ਵਾਸਤੇ ਇੱਕ ਵਿਸ਼ੇਸ਼ ਤਿਆਰੀ ਕੀਤੀ ਗਈ ਸੀ ਵਿਸ਼ੇਸ਼ ਸੁਕੈਡ ਬਣਾਏ ਗਏ ਜੇ ਆਪਾਂ ਕਹਿ ਦਈਏ ਸੁਕੈਡ ਘੱਟੋ ਘੱਟ ਆਪਣੇ ਹੋਣਗੇ ਤੁਹਾਡੇ ਗਿਣਤੀਆਂ ਵਾਲੇ ਜਾਂ ਕਈਆਂ ਵਾਲੇ ਉਹ ਨਹੀਂ ਸੀ ਅੱਜ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀਗਾ ਸੀਨੀਅਰ ਜਰਨਲਿਸਟ ਦੀ ਅਸ਼ੋਕ ਪ੍ਰਧਾਨ ਹੈ ਬਹੁਤ ਵੱਡੇ ਜਰਨਲਿਸਟ ਹੈ ਉਹ ਉਸ ਵੇਲੇ ਉੱਥੇ ਸੀ ਮੌਕੇ ਦੇ ਉੱਤੇ ਉਨ੍ਹਾਂ ਦੇ ਕਹਿਣ ਮੁਤਾਬਕ ਪਹਿਲਾਂ ਡਰਿੱਲ ਲਿਜਾ ਕੇ ਡਰਿੱਲ ਦੇ ਨਾਲ ਗਲੀਆਂ ਗਲੀਆਂ ਗਈਆਂ ਮੋਟੇ ਮੋਟੇ ਛੇਦ ਜਿਹਦੇ ਚ ਆਪਾਂ ਕਵਾਂਗੇ ਛੇਕ ਕੀਤੇ ਗਏ ਔਰ ਛੇਕ ਕਰਕੇ ਕੰਧਾਂ ਦੇ ਵਿਚ ਸਾਰੇ ਪਾਸੇ ਛੇਕ ਕੀਤੇ ਗਏ ਉਨ੍ਹਾਂ ਛੇਕਾਂ ਦੇ ਵਿਚ ਵੀ ਫਿਰ ਲਾਸਾਂ ਟਪਾਈਆਂ ਗਈਆਂ ਪਹਿਲਾਂ ਇੱਕ ਛੇਕ ਨਾਲ ਦੋ ਛੇਕ ਕਰਕੇ ਮਸਲਨ ਇੱਕ ਫੁੱਟ ਦੇ ਦਰਮਿਆਨ ਇੱਕ ਫੁੱਟ ਦਾ ਸੰਨ ਛੱਡ ਇਧਰ ਛੇਕ ਕਰਤਾ ਇਧਰ ਕਰਤਾ ਉਹਦੇ ਵਿਚ ਵੀ ਫਿਰ ਲਾਸਾਂ ਟਪਾਈਆਂ ਗਈਆਂ ਲਾਸਾਂ ਟਪਾ ਕੇ ਫਿਰ ਉਹ ਲਾਸਾਂ ਮੌਬ ਨੂੰ ਖੜਾਈਆਂ ਗਈਆਂ ਔਰ ਇੱਕੇ ਟਾਈਮ ਦੇ ਉੱਤੇ ਉਹ ਸਾਰਾ ਕੁਛ ਜਦੋਂ
ਲੱਖਾਂ ਲੋਕਾਂ ਨੇ ਖਿਚਾਈ ਕੀਤੀ ਤੇ ਇਕਦਮ ਜਿਹੜੀ ਹੈ ਬਾਬਰੀ ਮਸਜਿਦ ਢਹਿ ਗਈ ਜੀ। ਉਹਨੇ ਬਾਬਰੀ ਮਸਜਿਦ ਢਹੀ ਹੈ ਉਸ ਵੇਲੇ ਜੇ ਆਪਾਂ ਕਹਿ ਦਈਏ ਇਕੱਲੇ ਕਾਰ ਸੇਵਕਾਂ ਨੇ ਬਾਬਰੀ ਮਸਜਿਦ ਢਾਤੀ ਸੀ ਤਾਂ ਇਹ ਸੰਭਵ ਨਹੀਂ, ਕਿਉਂਕਿ ਜਿੰਨੀ ਦੇਰ ਤੁਸੀਂ ਕਿਸੇ ਮੌਤ ਦੇ ਵਿਚ ਜੋਸ਼ ਨਹੀਂ ਭਰਦੇ ਉਨੀ ਦੇਰ ਤੱਕ ਉਹ ਜਿਹੜਾ ਹੈਗਾ ਮੌਤ ਉਹਦੇ ਵਿਚ ਉਹ ਤਾਕਤ ਨਹੀਂ ਆਉਂਦੀ, ਉਹਦੇ ਵਿਚ ਉਹ ਜੋਸ਼ ਨਹੀਂ ਆਉਂਦਾ ਜਿਹਦੇ ਹਿਸਾਬ ਦੇ ਨਾਲ ਉਹ ਇਸ ਨੂੰ ਧਰ ਸਕੇ। ਇਹ ਕਹਿੰਦੇ ਵੀ ਉਸ ਵੇਲੇ ਕਾਫੀ ਜੋਸ਼ ਭਰਨ ਵਾਲੇ ਜਿਹੜੇ ਬੰਦੇ ਸੀ ਉੱਥੇ ਇੱਕ ਹੈਗਾ ਕੁੰਜ ਬਣਿਆ ਸੀ ਰਾਮ ਕਥਾ ਕੁੰਜ ਜੀ। ਰਾਮ ਕਥਾ ਕੁੰਜ ਦੇ ਵਿਚ ਕੁਝ ਲੋਕ ਜੁੜੇ ਹੋਏ ਸੀ ਜਿਹੜੇ ਵੱਡੇ ਲੋਕ ਜੁੜੇ ਹੋਏ ਸੀ, ਉਹਨਾਂ ਦੇ ਵਿਚ ਆਉਂਦਾ ਲਾਲ ਕ੍ਰਿਸ਼ਨ ਅਡਵਾਨੀ ਜੀ, ਉਹਦੇ ਵਿਚ ਆਉਂਦਾ ਮੁਰਲੀ ਮਨੋਹਰ ਜੋਸ਼ੀ ਜੀ, ਉਹਦੇ ਵਿਚ ਆਉਂਦੀ ਹੈ ਸਾਧਵੀ ਉਮਾ ਭਾਰਤੀ, ਉਹਦੇ ਵਿਚ ਆਉਂਦੀ ਸਾਧਵੀ ਰਤੰਬਰਾ। ਕਾਫੀ ਸਾਰੇ ਬੰਦੇ ਸੀ ਜਿਨ੍ਹਾਂ ਬੰਦਿਆਂ ਨੇ ਫਿਰ ਉੱਥੇ ਖੜ ਕੇ ਭਾਸ਼ਣ ਦਿੱਤੇ, ਉਥੋਂ ਲੋਕਾਂ ਦੇ ਹੌਸਲੇ ਵਧਾਏ ਔਰ ਉਹ ਹੌਸਲਿਆਂ ਦੀ ਵਜ੍ਹਾ ਕਾਰਨ ਉਹਨਾਂ ਨੇ ਉਹ ਮਸਜਿਦ ਜਿਹੜੀ ਹੈ ਢਹਿ ਢੇਰੀ ਕੀਤੀ ਜੀ। ਉਹ ਜਿਸ ਨੇ ਮਸਜਿਦ ਢਹਿ ਢੇਰੀ ਕੀਤੀ ਹੈ ਉਹ ਦਿਨ ਸੀ 6 ਦਸੰਬਰ 1900 ਜੀ, ਔਰ ਉਸ ਵੇਲੇ ਦੇਸ਼ ਦਾ ਪ੍ਰਧਾਨ ਮੰਤਰੀ ਸੀ ਨਰਸਿਮਹਾ ਰਾਓ ਜੀ। ਨਰਸਿਮਹਾ ਰਾਓ ਦੇ ਬਾਰੇ ਇਹ ਮਸ਼ਹੂਰ ਹੈ ਕਿ ਨਰਸਿਮਹਾ ਰਾਓ ਭਾਵੇਂ ਕਾਂਗਰਸ ਪਾਰਟੀ ਦਾ ਲੀਡਰ ਸੀ ਲੇਕਿਨ ਸੀ ਉਹ ਵੀ ਆਰ ਐਸ ਐਸ ਦੇ ਨਾਗਪੁਰ ਵਾਲੇ ਸਕੂਲ ਦਾ ਵਿਦਿਆਰਥੀ ਜੀ। ਉਹਨਾਂ ਦਿਨਾਂ ਦੇ ਵਿਚ ਕਾਂਗਰਸ ਪਾਰਟੀ ਦੇ ਵਿਚ ਵੀ ਇਸ ਗੱਲ ਨੂੰ ਲੈ ਕੇ ਮਤਭੇਦ ਸੀ। ਇਕ ਤਰ੍ਹਾਂ ਇਹ ਮਹਿਸੂਸ ਕਰਦਾ ਸੀ ਕਿ ਜਿਹੜੀ ਬਾਬਰੀ ਮਸਜਿਦ ਦਾ ਨੁਕਸਾਨ ਹੋ ਰਿਹਾ ਜਾਂ ਨੁਕਸਾਨ ਹੋਣ ਦਾ ਖਦਸ਼ਾ ਸੀ, ਉਨ੍ਹਾਂ ਨੂੰ ਪੂਰਾ ਸ਼ੱਕ ਸੀ ਕਿ ਇਹਦੇ ਵਿਚ ਨਰਸਿਮਹਾ ਰਾਓ ਦੀ ਸ਼ਮੂਲੀਅਤ ਹੈ, ਆਰ ਐਸ ਐਸ ਦੇ ਨਾਲ ਵੀ ਸਹਿਮਤੀ ਹੈ ਜੀ। ਔਰ ਉਸ ਧੜੇ ਦੀ ਅਗਵਾਈ ਕਰ ਰਹੇ ਸੀ ਅਰਜਨ ਸਿੰਘ ਤੇ ਨਾਰਾਇਣ ਦੱਤ ਤਿਵਾੜੀ ਜਿਨ੍ਹਾਂ ਨੇ ਬਾਅਦ ਫਿਰ ਤਿਵਾੜੀ ਕਾਂਗਰਸ ਬਣਾਈ ਸੀ ਜੀ। ਤੇ ਮੈਂ ਉਹ ਦਿਨ ਜਿਹੜਾ ਹੈਗਾ 6 ਦਸੰਬਰ 1992 ਦਾ ਦਿਨ, ਉਹ ਸਾਰਾ ਦਿਨ ਉਸ ਦਿਨ ਮੈਂ ਅਰਜਨ ਸਿੰਘ ਦੇ ਮੈਨੂੰ ਮੌਕਾ ਮਿਲਿਆ ਕਿ ਮੈਂ ਉਹਦੇ ਆਲੇ ਦੁਆਲੇ ਰਿਹਾ। ਕਾਰਨ ਇਹਦਾ ਇਹ ਸੀ ਕਿ ਉਨ੍ਹਾਂ ਦਿਨਾਂ ਦੇ ਵਿਚ ਪੰਜਾਬ ਦੇ ਵਿਚ ਮੁੱਖ ਮੰਤਰੀ ਹੁੰਦੇ ਸੀ ਸਰਦਾਰ ਬੇਅੰਤ ਸਿੰਘ, ਤੇ ਬੇਅੰਤ ਸਿੰਘ ਦੇ ਵਿਰੋਧ ਦੇ ਵਿਚ ਇਕ ਬੜਾ ਫਾਇਰ ਬ੍ਰਾਂਡ ਲੀਡਰ ਕਾਂਗਰਸ ਪਾਰਟੀ ਦਾ ਜਗਮੀਤ ਸਿੰਘ ਬਰਾੜ ਆਪਾਂ ਸਾਰੇ ਜਾਣਦੇ ਹੀ ਆ, ਉਹਨੇ ਮੋਰਚਾ ਮੰਨਿਆ ਹੋਇਆ ਸੀ। ਬੇਅੰਤ ਸਿੰਘ ਦਾ ਪੂਰਾ ਯਤਨ ਇਹ ਲੱਗਾ ਹੋਇਆ ਸੀ ਕਿ ਜਗਮੀਤ ਸਿੰਘ ਬਰਾੜ ਨੂੰ ਕਾਂਗਰਸ ਪਾਰਟੀ ਚੋਂ ਕਢਵਾ ਦਿੱਤਾ ਜਾਵੇ ਜੀ। ਔਰ ਉਹਦਾ ਇਕ ਕਾਰਨ ਵੀ ਸੀ ਕਿਉਂਕਿ ਨਰਸਿਮਹਾ ਰਾਓ ਵੀ ਚਾਹੁੰਦਾ ਸੀ ਕਿ ਜਗਮੀਤ ਸਿੰਘ ਬਰਾੜ ਤੋਂ ਖਹਿੜਾ ਖਿਵਾ ਲਿਆ ਜਾਵੇ। 1992 ਦੇ ਵਿਚ ਜਿਹੜੀ ਚੋਣ ਹੋਈ ਸੀ ਪੰਜਾਬ ਦੇ ਵਿਚ ਵਿਧਾਨ ਸਭਾ ਤੇ ਲੋਕ ਸਭਾ ਚੋਣ ਹੋਈ ਸੀ, ਉਹਦੇ ਵਿਚ ਜਗਮੀਤ ਸਿੰਘ ਬਰਾੜ ਚੁਣ ਕੇ ਚਲਾ ਗਿਆ ਸੀ ਪਾਰਲੀਮੈਂਟ ਦੇ ਵਿਚ। ਔਰ ਜਗਮੀਤ ਸਿੰਘ ਬਰਾੜ ਜਿਹੜੀਆਂ ਗੱਲਾਂ ਬਾਤਾਂ ਸੀ ਉਹ ਨਰਸਿਮਹਾ ਰਾਓ ਨੂੰ ਚੁਭਦੀਆਂ ਸੀ ਜਦੋਂ ਆਪਰੇਸ਼ਨ ਬਲਿਊ ਸਟਾਰ ਦੇ ਸੰਦਰਭ ਵਿਚ ਕਾਰਨ ਇਹ ਸੀ ਕਿ ਉਦੋਂ ਨਰਸਿਮਹਾ ਰਾਓ ਆਪਰੇਸ਼ਨ ਬਲਿਊ ਸਟਾਰ ਦੇ ਦੌਰ ਦੇ ਵਿਚ ਦੇਸ਼ ਦਾ ਗ੍ਰਹਿ ਮੰਤਰੀ ਹੁੰਦਾ ਸੀ। ਹਰ ਦੇਸ਼ ਦਾ ਗ੍ਰਹਿ ਮੰਤਰੀ ਤੁਹਾਨੂੰ ਪਤਾ ਬਹੁਤ ਵੱਡੀ ਪੋਸਟ ਹੁੰਦੀ ਹੈ, ਉਹਦੀ ਮਰਜ਼ੀ ਤੋਂ ਬਗੈਰ ਕੋਈ ਪੱਤਾ ਨਹੀਂ ਹਿਲਦਾ ਹੁੰਦਾ। ਜਿਹੜੇ ਇਸ ਕਿਸਮ ਦੇ ਫੈਸਲੇ ਲਏ ਜਾਂਦੇ ਉਹਦੇ ਵਿਚ ਗ੍ਰਹਿ ਮੰਤਰੀ ਦੀ ਇਨਵੋਲਵਮੈਂਟ ਹੁੰਦੀ ਹੈ। ਸੋ ਉਹ ਜਿਹੜੇ ਮਤਭੇਦ ਚੱਲਦੇ ਸੀ ਉਨ੍ਹਾਂ ਮਤਭੇਦਾਂ ਨੂੰ ਲੈ ਕੇ ਲੱਗਦਾ ਸੀ ਕਿ ਕਿਸੇ ਵੇਲੇ ਵੀ ਜਗਮੀਤ ਬਰਾੜ ਦਾ ਨੁਕਸਾਨ ਹੋ ਸਕਦਾ ਹੈ, ਲੇਕਿਨ ਜਗਮੀਤ ਬਰਾੜ ਤੇ ਕੇਂਦਰ ਦੇ ਵਿਚ ਜਿਹੜਾ ਉਹਦਾ ਧੜਾ ਸੀ ਉਹ ਵੀ ਇਹੀ ਚਾਹੁੰਦੇ ਸੀ ਕਿ ਅਸੀਂ ਪੰਜਾਬ ਦੇ ਵਿਚ ਸ਼ਕਤੀ ਪ੍ਰਦਰਸ਼ਨ ਕਰੀਏ ਤੇ ਕਾਂਗਰਸ ਹਾਈ ਕਮਾਂਡ ਨੂੰ ਇਹ ਸੰਦੇਸ਼ ਦੇਈਏ ਕਿ ਜੇ ਜਗਮੀਤ ਨਾਲ ਕੋਈ ਪੰਗਾ ਲਵੋਗੇ ਤਾਂ ਇਹ ਤੁਹਾਡਾ ਵੀ ਬਹੁਤ ਵੱਡਾ ਨੁਕਸਾਨ ਹੋਊਗਾ। ਤਾਂ ਉਸ ਵੇਲੇ ਜਗਮੀਤ ਬਰਾੜ ਨੇ 6 ਦਸੰਬਰ 1992 ਨੂੰ ਇਕ ਰੈਲੀ ਰੱਖੀ ਸੀ ਮੁਕਤਸਰ ਸਾਹਿਬ ਦੀ ਧਰਤੀ ਤੇ, ਤੇ ਅਰਜਨ ਸਿੰਘ ਉਸ ਰੈਲੀ ਨੂੰ ਐਡਰੈਸ ਕਰਨ ਵਾਸਤੇ ਆਇਆ ਸੀ ਕਿਉਂਕਿ ਅਰਜਨ ਸਿੰਘ ਸ਼ਿਆਣਾ ਹਵਾਈ ਅੱਡੇ ਤੇ ਉਤਰਿਆ ਸੀ, ਆਪਣੇ ਬਠਿੰਡੇ ਦੇ ਨਾਲ ਹੀ ਹੈ, 12-13 ਕਿਲੋਮੀਟਰ ਹੈ। ਇਥੋਂ ਹੀ ਅਸੀਂ ਮੀਡੀਆ ਵਾਲੇ ਵੀ ਅਰਜਨ ਸਿੰਘ ਦੇ ਨਾਲ ਹੀ ਮੁਕਤਸਰ ਤੱਕ ਗਏ ਸੀ ਜੀ, ਜਿਸ ਤੇ ਅਰਜਨ ਸਿੰਘ ਸਟੇਜ ਤੇ ਬੈਠਾ ਸੀ ਤੇ ਵਾਰ ਵਾਰ ਉਹਦੇ ਮੋਬਾਈਲ ਟੈਲੀਫੋਨ ਨਹੀਂ ਹੁੰਦੇ ਸੀਗੇ, ਉਸ ਵੇਲੇ ਵਾਇਰਲੈਸ ਸਿਸਟਮ ਹੁੰਦਾ ਸੀ ਤੇ ਵਾਰ ਵਾਰ ਉਹ ਆਪਣੇ ਪੀਏ ਦੇ ਰਾਹੀਂ ਆਪਣੇ ਪੀਐਸਓ ਦੇ ਨਾਲ ਉਹਦਾ ਤਾਲਮੇਲ ਸੀ ਤੇ ਪੁੱਛ ਰਹੇ ਸੀ ਕਿ ਕੀ ਹੋਇਆ ਕੀ ਹੋਇਆ ਕੀ ਹੋ ਰਿਹਾ। ਤੇ ਦੁਪਹਿਰ ਜਦੋਂ ਪੂਰੇ ਸਿਖਰ ਤੇ ਹੋਈ ਉਧਰੋਂ ਉਹਨੇ ਦਮਦਮ ਬੜੀ ਤੇਜ਼ੀ ਦੇ ਨਾਲ ਰੈਲੀ ਖਤਮ ਕੀਤੀ। ਜਗਮੀਤ ਬਰਾੜ ਨੇ ਕਿਹਾ ਜੀ ਆਪਾਂ ਖਾਣਾ ਖਾਣਾ, ਜੋ ਖਾਣਾ ਖਾਣ ਵਾਸਤੇ ਅਰਜਨ ਸਿੰਘ ਖੜਾ ਤਾਂ ਖਾਣੇ ਵਾਲੇ ਪੰਡਾਲ ਸੀਗਾ ਜਿੱਥੇ ਉਨ੍ਹਾਂ ਦਾ ਬਣਾਇਆ ਹੋਇਆ ਸੀ ਪ੍ਰੋਗਰਾਮ, ਪਰ ਉਹਦੀ ਜਿਹੜੀ ਹੈਗੀ ਹੈ ਜਦੋਂ ਆਪਾਂ ਬਿਰਤੀ ਕਹਿ ਲਈਏ ਸੁਰਤੀ ਕਹਿ ਲਈਏ ਉਹ ਪਚਾਰ ਨਹੀਂ ਸੀ, ਉਹ ਉਸ ਵੇਲੇ ਜਗਮੀਤ ਅਯੁੱਧਿਆ ਦੇ ਆਲੇ ਦੁਆਲੇ ਚਲਦੀ ਸੀ ਜੀ। ਤੇ ਉਹ ਜਗਮੀਤ ਬਰਾੜ ਜਦੋਂ ਕੁਛ ਬੰਦਿਆਂ ਨੂੰ ਬੁਲਾਉਣ ਲੱਗਿਆ ਤੇ ਉਹਦੇ ਅਰਜਨ ਸਿੰਘ ਨੇ ਕਿਹਾ ਨਹੀਂ ਜਗਮੀਤ ਬਹੁਤ ਦੇਰ ਹੋ ਗਈ,
बहुत बड़ा नुकसान हो गया सैकुलर भारत का और बाबरी मस्जिद पे अटैक हो चुका है। मैं कोई खड़के सुने इसी वे मतलब जो है नाल दी नाल तुहाडी कार च बैठा सी छेड़े हवाई अड्डे आया से उसे चला गया तो आप कह सकते हैं कि शाम तक बाबरी मस्जिद टह फेरी होगी। हूं मैं जरा एक कनैक्शन जोड़िया थोड़ा नवसुमा राव का या कांग्रेस पार्टी का वो इस करके जुड़े है कि उस वेले अयोध्या के केंद्रीय सुरक्षा बल भी मौजूद सी वो तैनात किए हुए थे। जे करण सिंह उत्थे मुख्यमंत्री से उस वेले सरकार ने भी भावे लिख के दिता सी कि बाबरी मस्जिद के ढांचे का कोई नुकसान नहीं होगा लेकिन उन्हां दी कमिटमेंट जिहड़ी हैगी है वह देश के विधान प्रति या देश के कानून प्रति घट के आरएसएस प्रति वध सी जिहड़ी चाहुंदी है उत्थे मंदिर बने ते बाबरी मस्जिद उठाया जाए जी। इस करके कोई भी आस रखी जा सकती है कि वह कैदे कानून पासे लंघ के जिस विधान की सहु चुकी हुई है उन्हों पासे रख के वह कुछ भी कर सकते पर सवाल यह पैदा होंगे कि कांग्रेस पार्टी की सरकार होंदया होया भी जिहड़े केंद्रीय वल सी तैनात जरूर उत्थे सी लेकिन उन्हां केंद्रीय वलां नूं बाबरी मस्जिद नूं प्रोटेक्ट करने वास्ते अगे वधण की इजाजत क्यों नहीं दिती गई। सवाल वड्डा सोचण वाला यह है जी। अगली गल यह है कि जिहड़े निक्के निक्के तंग गलियां ते रस्ते जांदे सी बाबरी मस्जिद नूं उन्हां तंग गलियां ते रस्तियां दे विच रुकावटां खड़ियां कीतियां गईयां तां कि जे चाहुण दी सिक्योरिटी फोर्सिस तक छेती कीते ते पहुंच ना सकन उस वेले तक नुकसान कीता जा सके। ਇਹ ਸਾਰੇ ਸੰਦਰਭ ਦਾ ਜਿਹੜਾ ਨਤੀਜਾ ਇਹ ਹੋਇਆ ਕਿ 6 ਦਸੰਬਰ 1992 ਨੂੰ ਬਾਬਰੀ ਮਸਜਿਦ ਤਹਿਤੇ ਦੀ ਹੋ ਗਈ। ਹੁਣ ਅਗਲਾ ਪੜਾਅ ਸ਼ੁਰੂ ਹੁੰਦਾ ਬਾਬਰੀ ਮਸਜਿਦ ਦੇ ਤਹਿਤੇ ਦੀ ਹੋਣ ਤੋਂ ਬਾਅਦ ਭਾਰਤ ਸਰਕਾਰ ਨੇ ਕਲਿਆਣ ਸਿੰਘ ਦੀ ਸਰਕਾਰ ਨੂੰ ਯੂਪੀ ਦੀ ਸਰਕਾਰ ਨੂੰ ਡਿਸਮਿਸ ਕਰਤਾ ਤੇ ਉੱਥੇ ਰਾਸ਼ਟਰਪਤੀ ਰਾਜ ਲਾਗੂ ਕਰ ਦਿੱਤਾ। ਉਸ ਵੇਲੇ 2 ਮੁਕੱਦਮੇ ਦਰਜ ਹੋਏ। ਇੱਕ ਮੁਕੱਦਮਾ ਹੋਇਆ FIR ਨੰਬਰ 197 FIR ਨੰਬਰ 197 ਜਿਹੜੀ ਦਰਜ ਹੋਈ ਹੈ ਉਹਦੇ ਵਿਚ ਉਹ 1,00,000 ਕਾਰ ਸੇਵਕਾਂ ਦੇ ਖਿਲਾਫ਼ ਸੀ ਕਿ ਇਨ੍ਹਾਂ ਕਾਰ ਸੇਵਕਾਂ ਨੇ ਇਹ ਜਿਹੜੀ ਬਾਬਰੀ ਮਸਜਿਦ ਹੈ ਇਹ ਰੁਕਾ ਹੈ ਇਨ੍ਹਾਂ ਦੇ ਖਿਲਾਫ਼ ਕਾਰਵਾਈ ਹੋਣੀ ਚਾਹੀਦੀ ਹੈ। ਇਕ ਹੋਰ FIR ਦਰਜ ਹੋਈ ਸੀ ਜਿਹਦਾ ਨੰਬਰ ਹੈ 198 198 ਨੰਬਰ ਜਿਹੜੀ FIR ਹੈ ਉਸ FIR ਦੇ ਵਿਚ ਜ਼ਿਕਰ ਇਹ ਕੀਤਾ ਗਿਆ ਹੈ ਕਿ ਬਾਬਰੀ ਮਸਜਿਦ ਨੂੰ ਢਾਉਣ ਵਾਸਤੇ ਇਕ ਕ੍ਰਿਮੀਨਲ ਕੌਂਸਪਰੇਸੀ ਜਿਹਨੂੰ ਪੰਜਾਬੀ ਚ ਅਸੀਂ ਕਹਾਂਗੇ ਅਪਰਾਧ ਸਾਜਿਸ਼ ਤਿਆਰ ਕੀਤੀ ਗਈ ਹੈ ਔਰ ਇਹ ਸਾਜਿਸ਼ ਤਿਆਰ ਕਰਨ ਵਾਲੇ ਕੌਣ ਹੈ ਉਹਦੇ ਵਿਚ ਬੰਦੇ ਤਾਂ ਕਾਫੀ ਸਾਰੇ ਸੀ ਲੇਕਿਨ ਹੁਣ ਉਸਦੇ ਵਿਚ ਜਿਨ੍ਹਾਂ ਬੰਦਿਆਂ ਦਾ ਅੱਜ ਸੁਪਰੀਮ ਕੋਰਟ ਨੇ ਜ਼ਿਕਰ ਕੀਤਾ ਹੈ ਉਹ ਬੰਦੇ 13 ਹੈ 13 ਬੰਦਿਆਂ ਦੇ ਲਾਲ ਕ੍ਰਿਸ਼ਨ ਅਡਵਾਨੀ ਵੀ ਹੈ ਮੁਰਲੀ ਮਨੋਹਰ ਜੋਸ਼ੀ ਵੀ ਹੈ ਉਮਾ ਭਾਰਤੀ ਵੀ ਹੈ ਐਰਾ ਵਗੈਰਾ ਹੋਰ ਵੀ ਹੈਗੇ ਲੇਕਿਨ ਇਨ੍ਹਾਂ ਬੰਦਿਆਂ ਦੇ ਖਿਲਾਫ਼ ਕੇਸ ਵੀ ਸ਼ੁਰੂ ਹੋ ਗਿਆ। ਕੇਸ ਮੁੱਢਲੀ ਸਟੇਜ ਤੇ ਸੀ ਜਦੋਂ CBI ਕੋਰਟ ਦੇ ਇਕ ਜੱਜ ਨੇ ਇਸ ਕੇਸ ਨੂੰ ਇਹ ਕਹਿ ਕੇ ਰੱਦ ਕਰ ਦਿੱਤਾ ਕਿ ਇਕੋ ਜਿਹੜਾ ਜੁਰਮ ਹੋਇਆ ਹੈ ਇਕੋ ਘਟਨਾ ਵਾਪਰੀ ਹੈ ਇਕੋ ਘਟਨਾ ਸਬੰਧ ਵਿਚ 2 ਮੁਕੱਦਮੇ ਨਹੀਂ ਹੋ ਸਕਦੇ ਇਕੋ ਹੀ ਮੁਕੱਦਮਾ ਹੋਣਾ ਚਾਹੀਦਾ ਜੀ। ਸੋ ਇਨ੍ਹਾਂ ਨੇ ਜਿਹੜਾ ਇਹ ਫੈਸਲਾ ਕੀਤਾ ਉਹਦੇ ਨਾਲ ਇਨ੍ਹਾਂ ਦੇ ਨਾਲ ਲਾਲ ਕ੍ਰਿਸ਼ਨ ਅਡਵਾਨੀ ਐਂਡ ਕੰਪਨੀ ਜਿਹੜੀ ਸੀ ਇਨ੍ਹਾਂ ਦੇ ਖਿਲਾਫ਼ ਜਿਹੜਾ ਚੱਲਦਾ ਮੁਕੱਦਮਾ ਸੀ ਉਹ ਖਤਮ ਕਰਤਾ ਜੀ। ਬਾਬਰੀ ਮਸਜਿਦ ਐਕਸ਼ਨ ਕਮੇਟੀ ਵਾਲਿਆਂ ਨੇ ਇਹਦੇ ਖਿਲਾਫ਼ ਹਾਈਕੋਰਟ ਦੇ ਵਿਚ ਅਪੀਲ ਕੀਤੀ ਜੀ ਲੇਕਿਨ ਹਾਈਕੋਰਟ ਨੇ ਵੀ ਉਨ੍ਹਾਂ ਦੀ ਅਪੀਲ ਰੱਦ ਕਰਤੀ ਜੀ। ਉਸ ਇਹ ਅਪੀਲ ਇਹ ਜਿਹੜਾ ਮੁਕੱਦਮਾ ਰੱਦ ਕੀਤਾ ਸੀ CBI ਕੋਰਟ ਤੇ 2001 ਚ ਕੀਤਾ ਸੀ ਜੀ। ਉਸ ਤੋਂ ਬਾਅਦ ਫਿਰ ਬਾਬਰੀ ਮਸਜਿਦ ਐਕਸ਼ਨ ਕਮੇਟੀ ਨੇ ਅਪੀਲ ਕਰਤੀ ਸੁਪਰੀਮ ਕੋਰਟ ਚ ਤੇ ਇਹ ਅਪੀਲ 2001 ਤੋਂ ਲੈ ਕੇ ਹੁਣ ਤੱਕ 14-15 ਸਾਲਾਂ ਤੋਂ ਪੈਂਡਗੀ ਚੁੜੀ ਹੋ ਗਈ ਸੀ। ਪਿਛਲੇ ਦਿਨਾਂ ਦੇ ਵਿਚ ਇਸ ਦੇ ਸਬੰਧ ਵਿਚ ਜਦੋਂ ਸੁਣਵਾਈ ਹੋਈ ਤਾਂ ਉਸ ਵੇਲੇ ਮਾਣਯੋਗ ਸੁਪਰੀਮ ਕੋਰਟ ਨੇ CBI ਨੂੰ ਵੀ ਪੁੱਛਿਆ ਕਿ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਆਓ ਭਾਈ ਤੁਸੀਂ ਵੀ ਕਹੋ। CBI ਨੇ ਫਿਰ ਉਸ ਵੇਲੇ ਲਿਖ ਕੇ ਦਿੱਤਾ ਕਿ ਹਾਂ ਇਹ ਮਾਮਲਾ ਜਿਹੜਾ ਹੈਗਾ ਟੈਕਨੀਕਲ ਨੁਕਤਾ ਨਿਗਾਹ ਦੇ ਨਾਲ ਰੱਦ ਕੀਤਾ ਗਿਆ ਇਹ ਗਲਤ ਹੈ ਔਰ ਇਹ ਮੁਕੱਦਮਾ ਚੱਲਣਾ ਚਾਹੀਦਾ। ਇੱਥੇ ਥੋੜਾ ਜਿਹਾ ਇਸ ਪੁਆਇੰਟ ਨੂੰ ਸਮਝਣ ਦੀ ਲੋੜ ਹੈ ਕਿ CBI ਦੇ ਬਾਰੇ ਦੇਸ਼ ਦੀ ਸੁਪਰੀਮ ਕੋਰਟ ਨੇ ਇੱਕ ਤੋਂ ਵੱਧ ਵਾਰ ਇਹ ਟਿੱਪਣੀ ਕੀਤੀ ਹੈ ਕਿ CBI ਦੀ ਇੱਕ ਅਜਿਹਾ ਤੋਤਾ ਹੈ ਜਿਹੜੀ ਮੌਕੇ ਦੀ ਸਰਕਾਰ ਦੇ ਹੱਥ ਵਿਚੋਂ ਦੀ ਗਰਦਨ ਹੈ ਮੌਕੇ ਦੀ ਸਰਕਾਰ ਜਿਵੇਂ ਚਾਹੁੰਦੀ ਹੈ CBI ਉਵੇਂ ਕਰਦੀ ਹੈ। ਜੇ ਆਪਾਂ ਲਾਸਟ ਕ੍ਰਿਸ਼ਨ ਅਡਵਾਨੀ ਹੋਰੀ ਇੰਨਾ ਲੰਬਾ ਸਮਾਂ ਬਚੇ ਰਹੇ
इन्हों के खिलाफ मुकदमा नहीं चलिया भी एक कारण है कि 1999 तो लैके 2004 तक भारतीय जनता पार्टी की जी हुकूमत रही है उदो सीबीआई ने प्रापर पैरवी नहीं की। हम आप सोच सकते हैं कि अचनचेत सीबीआई इन्नी की लोड़ पैगी कि सीबीआई ने कहता हां अडवाणी होरां के खिलाफ मुकदमा चलना चाहिए। इसका कारण है भारतीय जनता पार्टी जिहड़ा अंदर कलेश चल रहा। तुहानू पता है कि जिहड़ा नरेंद्र मोदी है जदों 2002 दा गुजरात मुस्लिम कतलेआम होया उस वेले स्टेज ए आ गई सी कि अटल बिहारी वाजपेयी जिहड़े देश के प्रधानमंत्री सी उन्होंने विदेश जाना सी ते विदेश जाने तो पहला उन्होंने गुजरात जाना पै गया। गुजरात उन्होंने एक जलसे नु एड्रेस करदे आ गल कही सी नरेंद्र मोदी नु कि घट्टो घट राज धर्म निभाउणा सिखो, तू राज दा मुख्यमंत्री है राज धर्म निभा। इत्थे असीं कह सकते हैं इहदा नतीजा इह निकलदा है कि अटल बिहारी वाजपेयी ने मन लिया सी कि इह जिहड़ी मुस्लिम कतलेआम होया उहदा गुनाहगार मोदी भी है, क्योंकि अटल बिहारी वाजपेयी बिहारी वाजपेयी ने उस वेले विदेश जाना सी जी। ते विदेश के विच मैं कह लोगों मुंह कमें दिखाऊंगा तो एक स्टेज फिर यह आ गई थी कि नरेंद्र मोदी नू लाउन का फैसला भी अटल बिहारी वाजपेयी ने लगभग कर लिया सी और उहदे बारे जिहड़ा फैसले नू लागू करना सी गोवा च एक भारतीय जनता पार्टी का समागम होया सी जी। उस वेले नरेंद्र मोदी नू बचाउण दे विच सब तो वड्डा योगदान लाल कृष्ण अडवाणी ने अदा किया सी और उन्होंने बचाया सी। फिर लाल कृष्ण अडवाणी जिमें जिमें थोड़ा जा कमजोर हुंदा गया भारतीय जनता पार्टी के विच ते नरेंद्र मोदी उवें तकड़ा हुंदा गया। आरएसएस ने देखिया कि नरेंद्र मोदी साडे वास्ते अडवाणी नालों ज्यादा फायदेमंद है, क्योंकि तुसीं याद करो भी एक बारी पाकिस्तान गया सी लाल कृष्ण अडवाणी ते पाकिस्तान जाके उन्हें मुहम्मद अली जिन्ना की जिहड़ी कबर ते ये बहुत सैकुलर किस्म का आदमी सी ते बहुत वधिया बंदा सी उहदे तो आरएसएस के खिलाफ हो गई सी चिरगी सी उहदी प्रधानगी भी खोली सी जी। उदों एक ढिल्लो साहब थोड़ी जी गल होर भी आपां नाल जोड़ दईए, एक होर भी किसी ऐसे स्थान ते गए सी जिहनूं बाद दे विच दुध नाल धोता गया सी। उह भी गए सी पर इह है ना जिहड़ी आरएसएस ने उदों सोच लिया सी उदों देख लिया सी कि अडवाणी साडे काम दा नहीं रहा ते अडवाणी की जगह सानू बंदा होर चाहिदा ते उन्होंने नरेंद्र मोदी नू उस वेले शिंगारना शुरू करता सी। अज ये नरेंद्र मोदी इस देश का प्रधानमंत्री बने जी ते इहदा कारण एक ओ भी है कि लाल कृष्ण अडवाणी थ्रू आरएसएस ने एक किस्म का दरकारता सी ते नरेंद्र मोदी ने भी जिहड़ा है अडवाणी तो दूरी बनानी शुरू करती सी ते अखीर जदों नरेंद्र मोदी नू प्रधानमंत्री बनाउण दा फैसला होया उस वेले अडवाणी ने अपनी रंजिश भी जाहिर की थी कि फिर अडवाणी को जिहड़ा मार्गदर्शक मंडल बनाया हुआ है जिहदे च अडवाणी हो गया मुरली मोर मनोहर जोशी हो गया एक दो बंदे होर है उहदे च पा के ते उन्होंने पासे बिठाता ना वो मंडल है ना वो कोई मार्ग है ते ना उन्हां कुछ ने मतलब आपा रस्ता लिया वो है नहीं बस वो पासे बिठाए हुए सी। पर क्योंकि हुण मौका आ गया सी प्रधानमंत्री नरेंद्र मोदी ते नरेंद्र मोदी ने भावें तुहाडे याद होना गुजरात दे विच उन्होंने जाके एक बार कहता सी कि देश के अगले जो राष्ट्रपति है जी जुलाई चोन होनी है वो लाल कृष्ण अडवाणी भी हो सकते है, ये उपरों उपरों कहा सी लेकिन वो चाहते नहीं कि लाल कृष्ण अडवाणी इतों का प्रेजिडेंट बने। सो यही कारण है कि जी सीबीआई ने कहता कि हां जी ये केस खुलना चाहिए केस द्वारा चलना चाहिए। आज सुप्रीम कोर्ट ने फिर उहदे विच सारा बना के गल कहता कि यह केस चलूगा और केस जो है डे टू डे चलूगा। डे टू डे का मतलब आप कह सकते हैं भी रोजाना भी सुनवाई हो भावे रोजाना मुरजम पेश ना हो लेकिन वकील है जो तो पेश होया करे ते नाल यह भी कहता है सुप्रीम कोर्ट ने कि यह दो साल दे विच विच इस केस का तुसी फैसला करना है उन्नी देर तक जिहड़ा सैशन जज की सुनवाई करूगा उस सैशन जज की ट्रांसफर नहीं होगी। मतलब यह है कि हुण सुप्रीम कोर्ट ने कहता कि एक केस सिरे लगे हुण सवाल अगला सुखनैद जी यह पैदा हुंदा है कि यह केस जिहड़ा हैगा 1992 का
1992 तो हुण तक जे असीं देखिए घटो घट जिहड़े हैगे इहदे 50 तक वाह मर चुके जी, ते 10 मुरजम मर चुके हैं जिन्हां दे विच ठाकरे वगैरा भी सीगे जी। अगले 2 सालां दे विच जदों तक इहने पूरा होना है केस ते उदों तक किन्ने क गवाह रह जाणगे ते उहनां गवाहां दा फिर इस केस दा हशर की होगा। मेरा ख्याल है भी इहदे बारे आपां नूं बहुता सोचण दी लोड़ ही नहीं, दिखी जांदा है अपने आप दे विच। चलो साहब ए भी गल है कि जेडे अडवाणी हो रहे हैं इन्होंने एक बार रथ यात्रा भी कढ़ी सी, ओ ए माजर ढाउन तो पहला कढ़ी सी के बाद दे विच कढ़ी सी, मेरे धुंधला जा याद है। नहीं, ओ जेडी रथ यात्रा कढ़ी सी, रथ यात्रा मस्जिद नूं ढाउन वास्ते वातावरण तैयार करने लई कढ़ी सी, पहला कढ़ी सी, पहला सी जी, पहला कढ़ी सी ओ रथ यात्रा वी लई सी हना, ओ लालू होरां ने ओ सारी मतलब हैगी है उन्होंने की सारे देश के दे रथ यात्रा जाऊगी, लोगों को तैयार किया जाऊगा ताकि लोगों के कार सेवक जो है उठ के आउ। उसमें बिहार के रोकी थी मुख्यमंत्री लालू प्रसाद होगा, पर मैं थोड़ा दसा कि जिस लड़की ने बतौर डिस्ट्रिक्ट मैजिस्ट्रेट इन अंदर बंद किया इंसीडेंटली लड़की भी अपने शहर की सी, ओदा नाम सी अमिता वालिया और साडे रजिंद्रा कॉलेज मेरे सीनियर हुंदी सी, इथे पढ़दी हुंदी सी, प्रोफेसर वालिया ते मैडम वालिया जिहड़े हुंदे सी उहनां दी बेटी सी, ओह लड़की दा एक भरा बबलू वालिया अजकल जसप्रीत सिंह वालिया हाई कोर्ट दा काफी वड्डा वकील है, इंसीडेंटली जिहड़े एस वेले भारत दे चीफ जस्टिस है इह वी उहनां दे पिंड दे, जस्टिस खेर इह वी उहनां दे पिंड दे है। क्या बात है, लड़की सी अपने अमिता वालिया बहुत चंगे रिलेशन है मेरे नाल, उन्हें रोकया सी उस पेड़े नूं फड़ के अंदर सुटता सी। हां, अगली गल जिहड़ी हैगी है कि कॉन्सपिरेसी है कि नहीं है जी, असी कहने कॉन्सपिरेसी है, सीबीआई कहती है कॉन्सपिरेसी है जी, हुण तो सुप्रीम कोर्ट ने भी कहता भी कॉन्सपिरेसी जिहड़े हाई कोर्ट केस चलाया जाए जी। लेकिन अगली गल तुसी जिक्र किया सी बीबी उमा भारती का जी, वाटर रिसोर्सिस दी मिनिस्टर है, अज जदों यह फैसला होया है जी, फैसला आया अदालत का, उस वे केंद्रीय कैबिनेट की मीटिंग समाप्ति हुई थी सही, और केंद्रीय कैबिनेट की मीटिंग दे समाप्त हुंदिया ही सब तो पहला जे कोई कैमरे के सामने आया है तो कुछ होर नहीं, वो बीबी उमा भारती आई है जी, ते उमा भारती ने आके बड़े सीधा दलेरी नाले गल कही है कि कौन कहता है वो साजिश, बिल्कुल साजिश सी जी, कहती जो कुछ सी नंगा चिट्टा सी जी, ਕੀਤਾ ਕਹਿੰਦੀ ਮੁਕਰ ਗਏ ਕਿਉਂ, ਮੈਂ ਨਹੀਂ ਮੁਕਰਦੀ ਕਹਿੰਦੀ ਵੀ ਇਹਦੀ ਵੀ ਇਹਦਾ ਵੀ ਕਹਿੰਦੀ ਕਿਉਂਕਿ ਅਸੀਂ ਰਾਮ ਭਗਤ ਆ, ਅਸੀਂ ਗਊ ਭਗਤ ਆ, ਅਸੀਂ ਭਾਰਤ ਭਗਤ ਆ, ਕਹਿੰਦੀ ਵੀ ਇਹਦਾ ਫਿਰ ਸਾਨੂੰ ਜਿਹੜਾ ਹੈਗਾ ਰਾਮ ਭਗਤੀ ਦਾ ਸਾਨੂੰ ਸਿਲਾ ਮਿਲਿਆ, ਸਾਨੂੰ ਫਾਇਦਾ ਮਿਲਿਆ। ਨਾਲ ਬੀਬੀ ਕਹਿੰਦੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਕੋਲ 2 ਸੀਟਾਂ ਹੁੰਦੀਆਂ ਸੀ ਜੀ, ਤੇ ਅਸੀਂ 2 ਸੀਟਾਂ ਤੋਂ ਵੱਧ ਕੇ ਇਸ ਵੇਲੇ देश दे विच बहुमत दी सरकार बना रहे है, बहुमत दी सरकार बड़े लंबे समय बाद आई है जी, किते पहला नरसिम्हा राव दे जमाने च आई सी, मेरा ख्याल उदो भी थोड़ा बहुत फर्क सीगा, हां उदो भी नहीं सी आई, उदो भी झारखंड मुक्ति मोर्चे दे कुछ एमपीज खरीद के उन्होंने नाल लाए सीगे, उदो पहला जिहड़ी हैगी है आपां कह सकदे हां राहुल गांधी राजीव गांधी वाली बहुमत आया सी स्पष्ट बहुमत, उस तो बाद जिन्नियां भी सरकारां बनियां हुण तक उह कोलिशन सरकारां बन गई, चाहे नरसिम्हा राव दी सरकार लै लो, चाहे वाजपेयी की सरकार ले लो, चाहे यूपीए 1 से यूपीए 2 दिया सरकार ले लो जी, ये भी कोलिशन सरकार थी किसी एक पार्टी की नहीं, लेकिन हुण जिहड़ी 2014 च पार्लीमेंट की चोन हुई है इस चोन दे विच भारतीय जनता पार्टी ने स्पष्ट बहुमत मिले और अज उमा भारती ने भी निशानदेही की थी, वो कहती भी जिहड़ी एजिटेशन सी बाबरी मस्जिद ढाई गई ਟਾਊਨ ਦਾ ਨਤੀਜਾ ਹੈ ਕਿ ਸਾਨੂੰ ਦੇਸ਼ ਦੇ ਵਿਚ ਸਰਕਾਰ ਬਹੁਮਤ ਵਾਲੀ ਮਿਲੀ ਹੈ, ਅਸੀਂ ਬਹੁਮਤ ਵਾਲੀ ਸਰਕਾਰ ਬਣਾਈ ਹੈ। ਆਹ ਇਕ ਸਵਾਲ ਹੈ ਪੋਲੀਟੀਕਲ ਕਿ ਅਸਲ ਦੇ ਵਿਚ ਜੋ ਕੁਛ ਕੀਤਾ ਸੀ ਉਹ ਦੋਹਾਂ ਤੋਂ ਸੀਟਾਂ ਵਧਾ ਕੇ ਰਾਜ ਭਾਗ ਤੱਕ ਆਉਣਾ ਸੀ, ਇਸ ਮੁਲਕ ਦਾ ਜਿਹੜਾ ਵਾਤਾਵਰਨ ਸੀ ਜਿਹੜਾ ਸੈਕੂਲਰ ਵਾਤਾਵਰਨ ਸੀ, ਇਸ ਸੈਕੂਲਰ ਵਾਤਾਵਰਨ ਦੇ ਵਿਚ ਫਿਰਕਾ ਪ੍ਰਸਤੀ ਦਾ ਜ਼ਹਿਰ ਘੋਲਣਾ ਸੀ ਤਾਂ ਕਿ ਫਿਰਕੂ ਕਤਾਰਬੰਦੀ ਹੋ ਸਕੇ, समाज में दो हिस्से च वंडिया जा सके, एक घट गिनती एक बहु गिनती, क्योंकि यूपी के उत्तर भारत के उत्तर आप कह सकते हैं ज्यादातर मुसलमानों की आबादी ज्यादा है,
ਤੇ ਮੁਸਲਮਾਨਾਂ ਦੀ ਮਸਜਿਦ ਆ ਕੇ ਭਾਰਤੀ ਜਨਤਾ ਪਾਰਟੀ ਇਹ ਸੁਨੇਹਾ ਦੇਣਾ ਚਾਹੁੰਦੀ ਸੀ ਕਿ ਹਿੰਦੂਆਂ ਦੀ ਸਭ ਤੋਂ ਵੱਡੀ ਧਿਰ ਉਹੀ ਹੈ, ਹਿੰਦੂਆਂ ਦੀ ਰਖਵਾਲੀ ਉਹੀ ਕਰਨ ਵਾਲੀ ਹੈ, ਹਿੰਦੂਆਂ ਦੀਆਂ ਰਵਾਇਤਾਂ ਹਿੰਦੂਆਂ ਦੀਆਂ ਯਾਦਗਾਰਾਂ ਨੂੰ ਉਹੀ ਪ੍ਰੋਟੈਕਟ ਕਰ ਸਕਦੀ ਹੈ। ਔਰ ਇਸ ਇੱਕੇ ਗੱਲ ਦੇ ਨਾਲ ਉਹਨਾਂ ਨੇ ਦੇਸ਼ ਦੇ ਵਿਚ ਆਪਣੀ ਸਰਕਾਰ ਬਣਾ ਲਈ। ਤੇ ਮੈਂ ਸਮਝਦਾ ਕਿ ਅਸਲ ਦੇ ਵਿਚ ਜਿਹੜਾ ਅੱਜ ਵੀ ਉਹਨੇ ਬਿਆਨ ਦਿੱਤਾ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿਚ ਕੁਝ ਸੂਬਿਆਂ ਦੀਆਂ ਹੋਰ ਚੋਣਾਂ ਹੋਣਗੀਆਂ, ਔਰ ਉਹਨਾਂ ਸੂਬਿਆਂ ਦੀਆਂ ਚੋਣਾਂ ਦੇ ਵਿਚ ਫਿਰ ਫਿਰਕੂ ਪੱਤਾ ਖੇਡ ਕੇ ਇਸੇ ਫਿਰਕੂ ਪੱਤੇ ਦੇ ਆਧਾਰ ਦੇ ਵਿਚ ਬਹੁਮਤ ਹਾਸਲ ਕਰਨਾ ਚਾਹੁੰਦੇ ਹੈ, ਤਾਂ ਕਿ ਲੋਕ ਸਭਾ ਚ ਉਹਨਾਂ ਕੋਲ ਬਹੁਮਤ ਹੈ ਹੀ ਹੈ, ਰਾਜ ਸਭਾ ਦੇ ਵਿਚ ਜਿਹੜਾ ਉਹਨਾਂ ਦੇ ਕੋਲ ਘੱਟ ਗਿਣਤੀ ਚ ਹੈ ਉਹਨੂੰ ਬਹੁ ਗਿਣਤੀ ਤਬਦੀਲ ਕੀਤਾ ਜਾ ਸਕੇ। ਔਰ ਇਹ ਗੱਲ ਵੀ ਨੋਟ ਕਰਨ ਵਾਲੀ ਹੈ ਕਿ ਅੱਜ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਜਦੋਂ ਮੀਡੀਆ ਨੂੰ ਐਡਰੈਸ ਕੀਤਾ ਹੈ ਆਪਣੀ ਬੀਬੀ ਉਮਾ ਭਾਰਤੀ ਨੇ, ਤੇ ਨਾਲ ਦੀ ਨਾਲ ਉਹਨੇ ਕਹੀ ਹੈ ਕਿ ਮੈਂ ਨਤਮਸਤਕ ਹੋਣਾ ਉਸਤੇ ਫਿਰ ਅਯੁੱਧਿਆ ਨੂੰ ਚੱਲੀ ਹੈ, ਬਸ ਉਹੀ ਵਾਤਾਵਰਨ ਉੱਥੋਂ ਫੇਰ ਖੜਾ ਕਰਨਾ ਹੈ। ਇਹ ਬਹੁਤ ਵੱਡੀ ਇੱਕ ਕਿਸਮ ਦੀ ਕੌਂਸਪਰੇਸੀ ਹੈ ਇਹਦਾ ਜਿਹੜਾ ਸਾਧੂ ਜੀ ਜੀ। ਮੇਰੇ ਕੋਲ ਕੁਛ ਅੰਕੜੇ ਹੈ ਜਿਨ੍ਹਾਂ ਦੇ ਵਿਚ ਇਹ ਹੈ ਕਿ ਅਸ਼ੋਕ ਸਿੰਘਲ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਆਗੂ ਸੀ, ਵਿਸ਼ਵ ਹਿੰਦੂ ਪਰਿਸ਼ਦ ਦੇ ਨਾਲ ਜੁੜੇ ਸੀ, ਰਾਮ ਜਨਮ ਭੂਮੀ ਦੇ ਵਾਸਤੇ ਜਿਹੜਾ ਅੰਦੋਲਨ ਚਲਾਇਆ ਗਿਆ ਸੀ ਉਹਦੇ ਚ ਉਨ੍ਹਾਂ ਦਾ ਮਹੱਤਵਪੂਰਨ ਰੋਲ ਸੀ। 17 ਨਵੰਬਰ 2015 ਨੂੰ ਉਨ੍ਹਾਂ ਦਾ ਦੇਹਾਂਤ ਹੋ ਗਿਆ, ਮੁਕਦਮਾ ਉਹਦੇ ਤੇ ਨਹੀਂ ਚੱਲੂਗਾ। ਮਹੰਤ ਅਵੈਦਿਆਨੰਦ ਨਾਥ ਉਹ ਗੋਰਖਪੁਰ ਦੇ ਗੋਰਖਨਾਥ ਮੰਦਰ ਦੇ ਵਿਚ ਸਾਬਕਾ ਮਹੰਤ ਸੀਗੇ, ਉਹ ਵੀ ਰਾਮ ਜਨਮ ਭੂਮੀ ਅੰਦੋਲਨ ਦੇ ਪ੍ਰਮੁੱਖ ਨੇਤਾ ਸੀ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ ਗੁਰੂ ਸੀ। 13 ਸਤੰਬਰ 2014 ਨੂੰ ਉਹ ਵੀ ਇਸ ਜਹਾਨ ਚਲੇ ਗਏ, ਮੁਕਦਮਾ ਉਨ੍ਹਾਂ ਤੇ ਵੀ ਨਹੀਂ ਚੱਲਦਾ। ਗਿਰੀਰਾਜ ਕਿਸ਼ੋਰ ਦਾ ਵੀ ਢਿੱਲੋਂ ਸਾਹਿਬ ਨਾਂ ਆ ਰਿਹਾ, ਰਾਮ ਮੰਦਰ ਨਿਰਮਾਣ ਅੰਦੋਲਨ ਦੇ ਵਿਚ ਸ਼ਾਮਲ ਰਹੇ ਗਿਰੀਰਾਜ ਕਿਸ਼ੋਰ। 14 ਜੁਲਾਈ 2014 ਨੂੰ ਉਨ੍ਹਾਂ ਦਾ ਵੀ ਦੇਹਾਂਤ ਹੋ ਗਿਆ, ਵਿਸ਼ਵ ਹਿੰਦੂ ਪਰਿਸ਼ਦ ਦੇ ਸੀਨੀਅਰ ਨੇਤਾ ਸੀ, ਉਨ੍ਹਾਂ ਦਾ ਨਾਮ ਸੂਚੀ ਚੋਂ ਹਟਾ ਲਿਆ ਗਿਆ ਸੀ। ਮਹੰਤ ਨਿਤਿਆ ਗੋਪਾਲ ਦਾਸ ਇਹ ਰਾਮ ਜਨਮ ਭੂਮੀ ਨਿਆਸ ਉਦਯੋਗ ਉਹਦੇ ਆਗੂ ਸੀ, ਇਨ੍ਹਾਂ ਦਾ ਵੀ ਦੇਹਾਂਤ ਹੋ ਚੁੱਕਿਆ। ਗੱਲ ਇਹ ਹੈ ਜੀ ਕਿ ਜਿਵੇਂ ਤੁਸੀਂ ਪਹਿਲਾਂ ਕਹੀ ਕਿ ਕੁਛ ਇਸ ਉਮਰ ਦੇ ਹੋ ਚੁੱਕਿਆ ਕਿ ਜਦੋਂ ਤੱਕ ਕੇਸ ਚੱਲਦਾ ਰਹੂ ਇਨ੍ਹਾਂ ਨੇ ਵੇੜੇ ਲੱਗ ਜਾਣਾ, ਇਨ੍ਹਾਂ ਦੀ ਮੌਤ ਹੋ ਸਕਦੀ ਹੈ ਕਿਉਂਕਿ ਕੁਦਰਤੀ ਮੌਤ ਹੋਣ ਦੇ ਚਾਂਸ ਬਹੁਤ ਜ਼ਿਆਦਾ ਨੇ ਵੱਡੀ ਉਮਰ ਦੇ ਕੁਛ ਆਗੂ ਹੈ, ਕੁਛਕ ਦੀ ਹੋ ਚੁੱਕੀ ਹੈ। ਇਨਸਾਫ਼ ਨਾਂ ਦੀ ਗੱਲ ਸ਼ਾਇਦ ਕਦੇ ਨਜ਼ਰ ਨਹੀਂ ਆਉਂਦੀ। ਦੇਸ਼ ਦੀ ਸੁਪਰੀਮ ਕੋਰਟ ਨੇ ਕਹਿਤਾ ਸੀ ਸਮਝੌਤਾ ਕਰ ਲਓ, ਲੱਗਦਾ ਕਿ ਕੋਈ ਧਿਰੇ ਦੇ ਤੇ ਸਮਝੌਤੇ ਵਾਸਤੇ ਤਿਆਰ ਹੋ? ਬਿਲਕੁਲ ਹੀ ਨਹੀਂ ਹੈ ਜਿਹੜੀ, ਜਿੱਥੋਂ ਤੱਕ ਤੁਸੀਂ ਨਿਆਂ ਦੀ ਗੱਲ ਕੀਤੀ ਹੈ, ਇਨਸਾਫ਼ ਦੀ ਗੱਲ ਕੀਤੀ ਹੈ, ਤਾਂ ਦੋ ਘਟਨਾਵਾਂ ਵਾਪਰੀਆਂ ਦੇਸ਼ ਦੇ ਵਿਚ ਜਿਹੜੀਆਂ ਘੱਟ ਗਿਣਤੀ ਨਾਲ ਸੰਬੰਧਿਤ ਹੈ। ਇਹ ਤੋਂ ਪਹਿਲਾਂ 1984 ਦੇ ਵਿਚ ਆਪਰੇਸ਼ਨ ਬਲੂ ਸਟਾਰ ਹੋਇਆ, ਸਿੱਖਾਂ ਦਾ ਸਭ ਤੋਂ ਮੁਕੱਦਸ ਸਭ ਤੋਂ ਪਵਿੱਤਰ ਧਾਰਮਿਕ ਸਥਾਨ ਜਿਹੜਾ ਸੀ ਉਹਨੂੰ ਤੋਪਾਂ ਤੇ ਟੈਂਕਾਂ ਦੇ ਗੋਲਿਆਂ ਨਾਲ ਉਡਾਇਆ ਗਿਆ, ਅਣਗਿਣਤ ਮੌਤਾਂ ਹੋਈਆਂ। ਉਸ ਤੋਂ ਬਾਅਦ ਇੰਦਰਾ ਗਾਂਧੀ ਦਾ ਕਤਲ ਹੋਇਆ ਤੇ ਫਿਰ ਬਹੁਤ ਭਿਆਨਕ ਲੈਵਲ ਉੱਤੇ ਬੜਾ ਵਿਆਪਕ ਸਿੱਖ ਕਤਲੇਆਮ ਹੋਇਆ। ਇੰਦਰਾ ਗਾਂਧੀ ਦੇ ਕਤਲ ਦੇ ਕੇਸ ਵਿਚ ਬੇਅੰਤ ਸਿੰਘ ਮੌਕੇ ਤੇ ਮਾਰਿਆ ਗਿਆ ਸੀ, ਸਤਵੰਤ ਸਿੰਘ ਫੜਿਆ ਗਿਆ ਸੀ, ਜ਼ਖਮੀ ਹੋ ਗਿਆ। ਸਤਵੰਤ ਸਿੰਘ ਦੇ ਨਾਲ ਬਲਵੀਰ ਸਿੰਘ ਨੂੰ ਵੀ ਫਾਹਾ ਲੈਂਦਾ ਸੀ, ਲੇਕਿਨ ਜਿਨ੍ਹਾਂ ਲੋਕਾਂ ਨੇ ਸਿੱਖ ਕਤਲੇਆਮ ਕੀਤਾ ਮੈਨੂੰ ਕਿਸੇ ਇੱਕ ਨੂੰ ਤੁਸੀਂ ਦਿਖਾ ਦਿਓ ਕਿ ਫਾਂਸੀ ਦੀ ਸਜ਼ਾ ਹੋਈ ਹੋਵੇ। ਇੱਕ ਕੋਈ ਨਗੌਰੀ ਬੁੱਚੜ ਸੀ ਜਿਹਨੂੰ ਫਾਂਸੀ ਦੀ ਸਜ਼ਾ ਅਦਾਲਤ ਨੇ ਸੁਣਾਤੀ ਸੀ, ਲੇਕਿਨ ਉਹਦੀ ਫਾਂਸੀ ਦੀ ਸਜ਼ਾ ਵੀ ਮੁਆਫ਼ ਕੀਤੀ ਗਈ, ਬਾਅਦ ਵਿਚ ਤੋੜਤੀ ਸੀ। ਸੱਤ ਵਾਰ ਫਾਂਸੀ ਹੋਈ ਸੀ ਉਹਨਾਂ ਨੂੰ ਸਹੀ। ਹਾਂ, ਇਵੇਂ ਜਿਵੇਂ ਉੜੀਸਾ ਦੇ ਜੰਗਲਾਂ ਦੇ ਵਿਚ ਗ੍ਰਾਮ ਸਟੇਂਜ ਨਾਂ ਦਾ ਇੱਕ ਈਸਾਈ ਮਿਸ਼ਨਰੀ, ਉਹ ਗਰੀਬ ਗੁਰਦਿਆਂ ਦੀ ਸੇਵਾ ਕਰਦਾ ਸੀ, ਆਪਣੇ ਬੱਚਿਆਂ ਦੇ ਨਾਲ ਉਹ ਆਪਣੀ ਵੈਨ ਦੇ ਵਿਚ ਸੁੱਤਾ ਪਿਆ ਸੀ, ਉਹਦੀ ਵੈਨ ਨੂੰ ਅੱਗ ਲਾ ਕੇ ਦੋਨਾਂ ਬੱਚਿਆਂ ਨੂੰ ਤੇ ਉਹਨੂੰ ਜਿੰਦਾ ਸਾੜਤਾ ਸੀ। ਦਾਰਾ ਸਿੰਘ ਨਾਂ ਦੇ ਜਿਸ ਬੰਦੇ ਨੇ ਸਾੜਿਆ ਸੀ ਉਸ ਬੰਦੇ ਨੂੰ ਸਜ਼ਾਏ ਮੌਤ ਹੋਈ ਤੇ ਉਹਦੀ ਸਜ਼ਾਏ ਮੌਤ ਵੀ ਫਿਰ ਬਾਅਦ ਦਿੱਤੀ ਤਬਦੀਲ ਕੀਤੀ ਕਿ ਉਮਰ ਕੈਦ ਦੇ ਵਿਚ। ਇਹ ਸਿੱਖ ਭਾਈਚਾਰੇ ਨਾਲ ਕੀ ਹੋਇਆ, ਈਸਾਈ ਭਾਈਚਾਰੇ ਨਾਲ ਕੀ ਹੋਇਆ, ਹੁਣ ਤੁਸੀਂ ਅਜੋ ਮੁਸਲਿਮ ਭਾਈਚਾਰੇ ਨਾਲ ਇਨਸਾਫ਼ ਦੀ ਗੱਲ ਕਰਦੇ ਜੇ ਆਪਾਂ ਨਿਆਂ ਦੀ ਗੱਲ ਦੇਖੀਏ। 6 ਦਸੰਬਰ 1992 ਨੂੰ ਬਾਬਰੀ ਮਸਜਿਦ ਢਾਈ ਜਾਂਦੀ ਹੈ, ਉਹਦੇ ਪ੍ਰਤੀਕਰਨ ਵਜੋਂ ਬੰਬੇ ਦੇ ਵਿਚ ਬਹੁਤ ਵਿਆਪਕ ਪੱਧਰ ਦੇ ਬੰਬ ਧਮਾਕੇ ਹੋਏ ਹੈ। ਉਹਨਾਂ ਬੰਬ ਧਮਾਕਿਆਂ ਚ ਬੜਾ ਨੁਕਸਾਨ ਹੋਇਆ, ਬੜੇ ਲੋਕ ਮਾਰੇ ਗਏ ਸੀ। ਉਹਨਾਂ ਬੰਬ ਧਮਾਕਿਆਂ ਦੀ ਜਾਂਚ ਪੜਤਾਲ ਹੈ ਜਿਹੜੀ, ਉਹ ਜਿਸ ਬੰਦੇ ਦੇ ਜਿੰਮੇ ਲਾਈ ਗਈ
ਬਦਕਿਸਮਤੀ ਨਾਲ ਉਹ ਵੀ ਸਿੱਖ ਸੀ ਜੀ। ਉਹ ਸੀ ਬੰਬੇ ਦਾ ਪੁਲਿਸ ਕਮਿਸ਼ਨਰ ਜੀ ਦਾ ਨਾਂ ਸੀ ਅਮਰਜੀਤ ਸਿੰਘ ਸਮਰਾ ਜੀ। ਅਮਰਜੀਤ ਸਿੰਘ ਸਮਰਾ ਨੇ ਉਹ ਬ੍ਰੇਕ ਕੀਤਾ, ਉਨ੍ਹਾਂ ਨੇ ਕੇਸ ਹੱਲ ਕੀਤਾ, ਪਤਾ ਲੱਗਿਆ ਕਿ ਦਾਊਦ ਇਬਰਾਹਿਮ ਐਂਡ ਕੰਪਨੀ ਜੀ ਨੂੰ ਡੀ ਕੰਪਨੀ ਕਹਿ ਦਿੰਦੇ ਆ, ਉਨ੍ਹਾਂ ਦੀ ਇਨਵੋਲਵਮੈਂਟ ਸੀ, ਕੁਛ ਸਮਗਲਰ ਵਗੈਰਾ ਸੀ ਵਿੱਚ ਜਿਨ੍ਹਾਂ ਨੇ ਹਥਿਆਰ ਵਗੈਰਾ ਲਿਆ ਕੇ ਦਿੱਤੇ, ਉਨ੍ਹਾਂ ਨੇ ਆ ਕੇ ਉਹ ਕਾਰਵਾਈ ਕੀਤੀ। ਔਰ ਮੈਂ ਤੁਹਾਨੂੰ ਦੱਸਦਾ ਕਿ ਉਸੇ ਕਾਂਡ ਦੇ ਵਿੱਚ ਹੀ ਸੰਜੇ ਦੱਤ ਆਇਆ ਸੀ ਜੀ। ਸੰਜੇ ਦੱਤ ਹਾਲਾਂਕਿ ਸੁਨੀਲ ਦੱਤ ਦਾ ਬੇਟਾ ਹੈ, ਦਰਗਜ ਦੱਸ ਤੇ ਸੁਨੀਲ ਦੱਤ ਜਿਨ੍ਹਾਂ ਦਾ ਕਿਰਦਾਰ ਜੇ ਆਪਾਂ ਦੇਖੀਏ ਤਾਂ ਉਹ ਧਰਮ ਨਿਰਪੱਖ ਰਿਹਾ, ਸੈਕੂਲਰ ਰਿਹਾ ਜੀ। ਪਰ ਕਿਉਂਕਿ ਉਨ੍ਹਾਂ ਵੇਲਿਆਂ ਦੇ ਵਿਚ ਇਹ ਡਰ ਸੀ ਕਿ ਕਿਤੇ ਸੁਨੀਲ ਦੱਤ ਨੂੰ ਕਤਲ ਨਾ ਕਰ ਦਿੱਤਾ ਜਾਵੇ, ਜੋ ਸੰਜੇ ਦੱਤ ਕਹਿੰਦਾ, ਉਹ ਕਹਿੰਦਾ ਵੀ ਮੈਂ ਉਸ ਵੇਲੇ ਉਹਨੂੰ ਉਸ ਵੇਲੇ ਕੁਛ ਕਿਤੇ ਮੈਂ ਹਥਿਆਰ ਪ੍ਰਕਿਓਰ ਕਰ ਲਏ ਤੇ ਬਾਅਦ ਵਿਚ ਹਥਿਆਰ ਬਰਾਮਦ ਵੀ ਨਹੀਂ ਹੋਏ, ਢਾਲ ਵੀ ਦਿੱਤੇ ਸੀ, ਲੇਕਿਨ ਉਹਦੀ ਵਜ੍ਹਾ ਕਾਰਨ ਸੰਜੇ ਦੱਤ ਨੂੰ ਵੀ ਤੁਹਾਨੂੰ ਪਤਾ ਜੇਲ੍ਹ ਦੇ ਵਿਚ ਆਪਦਾ ਟਾਈਮ ਬਿਤਾਉਣਾ ਪਿਆ, ਉਹ ਵੀ ਕੈਦ ਪੂਰੀ ਕਰਕੇ ਆਇਆ ਸੀ। ਔਰ 100 ਦੇ ਕਰੀਬ ਬੰਦੇ ਐ ਸੁਖਨਹਿਰ ਜੀ ਜਿਨ੍ਹਾਂ ਨੂੰ ਬੰਬੇ ਦੇ ਬੰਬ ਧਮਾਕਿਆਂ ਦੇ ਵਿਚ ਸਜਾਵਾਂ ਮਿਲ ਗਏ, ਮੇਰਾ ਖਿਆਲ 1-2 ਬੰਦਿਆਂ ਨੂੰ ਫਾਂਸੀ ਵੀ ਆ ਚੁੱਕੀ ਹੈ। ਲੇਕਿਨ ਬਾਬਰੀ ਮਸਜਿਦ ਐਡੀ ਪੁਰਾਣੀ ਵਿਰਾਸਤੀ ਬਿਲਡਿੰਗ, ਜੇ ਅਸੀਂ ਆਪਰੇਸ਼ਨ ਬਲੂ ਸਟਾਰ ਦੀ ਗੱਲ ਕਰਦੇ ਹਾਂ, ਹਰਿਮੰਦਰ ਸਾਹਿਬ ਦਾ ਨੁਕਸਾਨ ਹੋਇਆ ਤੇ ਅਸੀਂ ਸਮਝਦੇ ਹਾਂ ਕਿ ਕੱਲਾ ਹਰਿਮੰਦਰ ਸਾਹਿਬ ਦੀਆਂ ਇੱਟਾਂ ਦਾ ਜਾਂ ਇੱਕ ਬਿਲਡਿੰਗ ਦਾ ਨੁਕਸਾਨ ਹੀ ਹੋਇਆ, ਉਹ ਸਿੱਖ ਭਾਵਨਾਵਾਂ ਤੇ ਸਿੱਖ ਜਜ਼ਬਾਤਾਂ ਦਾ ਨੁਕਸਾਨ ਹੋਇਆ ਤੇ ਸਿੱਖਾਂ ਨੇ ਉਹਨੂੰ ਕਦੇ ਭੁਲਾਇਆ ਨਹੀਂ, ਅੱਜ ਤੱਕ ਨਹੀਂ ਭੁਲਾ ਸਕੀ। ਇਹੀ ਚੀਜ਼ ਜੇ ਅਸੀਂ ਦੇਖੀਏ ਤੇ ਮੁਸਲਮਾਨਾਂ ਦਾ ਨੁਕਸਾਨ ਹੋਇਆ, ਉਨ੍ਹਾਂ ਦੀਆਂ ਭਾਵਨਾਵਾਂ ਤੇ ਉਨ੍ਹਾਂ ਦੇ ਜਜ਼ਬਾਤਾਂ ਦਾ ਕਤਲਿਆਂ ਹੋਇਆ, ਉਹਦੇ ਕਿਸੇ ਬੰਦੇ ਨੂੰ ਸਜ਼ਾ ਨਹੀਂ ਮਿਲੀ ਤੇ ਅਜੇ ਸੁਪਰੀਮ ਕੋਰਟ ਅੱਜ ਫੈਸਲਾ ਕਰਦੀ ਹੈ ਕਿ ਹਾਂ ਸਾਜਿਸ਼ਕਾਰੀਆਂ ਦਾ ਵੀ ਮੁਕੱਦਮਾ ਚੱਲਣਾ ਚਾਹੀਦਾ, ਸਾਜਿਸ਼ਕਾਰੀਆਂ ਨੂੰ ਵੀ ਜਿਹੜੀ ਹੈ ਸਜ਼ਾ ਮਿਲਣੀ ਚਾਹੀਦੀ ਹੈ। ਇਹ ਅੱਜ ਫੈਸਲਾ ਕਰਕੇ 2 ਸਾਲ ਲੱਗਣੇ ਕਿ 2 ਸਾਲਾਂ ਦਾ ਟਾਈਮ ਦਿੱਤਾ, 2 ਸਾਲਾਂ ਦੇ ਵਿਚ ਤੁਸੀਂ ਫੈਸਲਾ ਕਰਨਾ, ਬਹੁਤ ਸਾਰੇ ਗਵਾਹ ਮਰ ਚੁੱਕੇ ਹੈ। ਜਦੋਂ ਗਵਾਹ ਮਰ ਚੁੱਕੇ ਹੈ ਤੇ ਗਵਾਹੀਆਂ ਦੇਊਗਾ ਕੌਣ? ਪਹਿਲੀ ਗੱਲ ਤਾਂ ਵੀ ਉਦੋਂ ਤੱਕ ਇਲੈਕਸ਼ਨ ਆ ਜਾਣੀ ਹੈ ਤੇ ਇਲੈਕਸ਼ਨਾਂ ਚ ਮੁੱਦਾ ਬਣਨਾ, ਖੁਦਾ ਨਾ ਖਾਸ ਤਾਂ ਚਲੋ ਜੇ ਫਿਰ ਚੱਲਦੀ ਕੇਸ ਚੱਲ ਵੀ ਪਊਗਾ ਤੇ ਕਹਿਣਗੇ ਜੀ ਗਵਾਹ ਹੈ। ਇੱਥੇ ਮੈਂ ਫਿਰ ਦੁਬਾਰਾ ਇੰਦਰਾ ਗਾਂਧੀ ਦੇ ਕਤਲ ਤੇ ਆਉਣਾ। ਇੰਦਰਾ ਗਾਂਧੀ ਨੂੰ ਕਤਲ ਕਰਨ ਵਾਲੇ ਜਿਹੜੇ 2 ਹੱਕ ਸੀ ਉਹ ਸੀਗੇ ਸਤਵੰਤ ਸਿੰਘ ਤੇ ਬੇਅੰਤ ਸਿੰਘ ਦੇ। ਪਹਿਲਾਂ ਜ਼ਿਕਰ ਕਰਤਾ, ਬੇਅੰਤ ਸਿੰਘ ਮਾਰਿਆ ਗਿਆ ਸੀ, ਸਤਵੰਤ ਸਿੰਘ ਜ਼ਖਮੀ ਹੋ ਗਿਆ ਸੀ, ਲੇਕਿਨ ਸਤਵੰਤ ਸਿੰਘ ਨੂੰ ਫਾਂਸੀ ਹੈ। ਨਾਲ ਕੇਰ ਸਿੰਘ ਤੇ ਬਲਵੀਰ ਸਿੰਘ 2 ਬੰਦੇ ਸੀ, ਕੇਰ ਸਿੰਘ ਨੂੰ ਫਾਂਸੀ ਆਈ ਸੀ। ਕੇਰ ਸਿੰਘ ਦਾ ਕੀ ਕਸੂਰ ਸੀ? ਕਾਨੂੰਨ ਜਿਹੜਾ ਕੇਸ ਬਣਾਇਆ ਗਿਆ, ਕੇਸ ਇਹ ਬਣਾਇਆ ਸੀ ਕਿ ਅਸਲ ਦੇ ਵਿਚ ਕੇਰ ਸਿੰਘ ਕੌਨਸਪਰੇਟਰ ਸੀ। ਕੇਰ ਸਿੰਘ ਨੇ ਤਿਆਰ ਕੀਤਾ ਬੇਅੰਤ ਸਿੰਘ ਤੇ ਸਤਵੰਤ ਸਿੰਘ ਨੂੰ, ਉਹਨੇ ਉਨ੍ਹਾਂ ਨੂੰ ਹਰਿਮੰਦਰ ਸਾਹਿਬ ਜਾ ਕੇ ਖੰਡਰਾਤ ਦਿਖਾਏ ਔਰ ਉਹ ਖੰਡਰਾਤ ਦਿਖਾ ਕੇ ਉਨ੍ਹਾਂ ਦੇ ਜਜ਼ਬਾਤ ਭੜਕਾਏ ਔਰ ਜਜ਼ਬਾਤ ਭੜਕਾਉਣ ਦਾ ਨਤੀਜਾ ਹੋਇਆ ਕਿ ਉਨ੍ਹਾਂ ਨੇ ਇੰਦਰਾ ਗਾਂਧੀ ਮਾਰ ਦਿੱਤੀ ਤੇ ਫਿਰ ਉਸੇ ਦੋਸ਼ ਦੇ ਵਿਚ ਕੇਰ ਸਿੰਘ ਨੂੰ ਸਾਜਿਸ਼ਕਾਰ ਸਾਜਿਸ਼ ਦੇ ਦੋਸ਼ ਵਿਚ ਫਾਂਸੀ ਦੀ ਸਜ਼ਾ ਸੁਣਾਤੀ ਤੇ ਇਧਰ ਦੀ ਜਿਹੜੀ ਹੈਗੀ ਹੈ ਸਾਜਿਸ਼ ਰਚਣ ਵਾਲੇ ਸਿੱਖਾਂ ਦੇ ਕਤਲੇਆਮ ਕਰਨ ਵਾਲੇ ਕਿਸੇ ਸਾਜਿਸ਼ਕਾਰੀ ਨੂੰ ਫਾਂਸੀ ਦੀ ਸਜ਼ਾ ਨੀ, ਉਮਰ ਕੈਦ ਵੀ ਹੈਗੀ ਸਾਜਿਸ਼ਕਾਰੀ ਨੂੰ ਤੇ ਜਿਨ੍ਹਾਂ ਨੇ ਬਾਬਰੀ ਮਸਜਿਦ ਤਹਿਸ ਨਹਿਸ ਕਰਤੀ ਸਾਜਿਸ਼ਕਾਰੀ ਨੂੰ ਸਿਰਫ ਕਿਸੇ ਨੂੰ ਸਜ਼ਾ ਨੀ। 14-15-16 ਸਾਲਾਂ ਬਾਅਦ ਤੁਸੀਂ 92 ਤੋਂ ਲੈ ਕੇ ਹੁਣ ਤੱਕ ਇੰਨੇ ਲੰਬੇ ਸਮੇਂ ਬਾਅਦ ਹੁਣ ਭਾਰਤ ਦੀ ਸੁਪਰੀਮ ਕੋਰਟ ਨੇ ਕਿਹਾ ਹਾਂ ਇਹ ਵਾਕਈ ਸਾਜਿਸ਼ ਦਾ ਕੇਸ ਚੱਲਣਾ ਚਾਹੀਦਾ। ਜੇ ਕੇਸ ਚੱਲ ਵੀ ਕਹੂ ਫਿਰ ਕੇਸ ਚ ਨਿਕਲੂਗਾ ਕੀ? ਜੇ ਤੁਸੀਂ ਆਪ ਹੀ ਦੇਖ ਲੋ ਕਿ ਭਾਰਤ ਦੇ ਵਿਚ ਘੱਟ ਗਿਣਤੀ ਭਾਈਚਾਰੇ ਪ੍ਰਤੀ ਹੋਰ ਕਾਨੂੰਨ ਹੈ ਤੇ ਬਹੁ ਗਿਣਤੀ ਭਾਈਚਾਰੇ ਪ੍ਰਤੀ ਹੋਰ ਕਾਨੂੰਨ ਹੈ। ਭਾਰਤ ਦੇ ਵਿਚ ਮੁੱਖ ਤੌਰ ਤੇ ਜੇ ਘੱਟ ਗਿਣਤੀਆਂ ਦੇਖੀਏ, ਜਿਹੜੀਆਂ 11 ਤੌਰ ਤੇ ਘੱਟ ਗਿਣਤੀਆਂ ਦਿਖਦੀਆਂ, ਉਹ 3 ਹੈ। ਨੰਬਰ 1 ਤੇ ਮੁਸਲਮਾਨ ਆਉਂਦੇ ਹੈ, ਨੰਬਰ 2 ਤੇ ਸਿੱਖ ਆਉਂਦੇ ਤੇ ਨੰਬਰ 3 ਤੇ ਈਸਾਈ ਆਉਂਦੇ ਹੈ। ਆਪਾਂ 3 ਦੀ ਗੱਲ ਕਰਨੀ, ਸਿੱਖਾਂ ਨਾਲ ਕੀ ਹੋਇਆ, ਗ੍ਰਾਮ ਸਟੇਨ ਈਸਾਈ ਸੀ ਉਹਦੇ ਨਾਲ ਕੀ ਹੋਇਆ ਤੇ ਮੁਸਲਮਾਨਾਂ ਨਾਲ ਕੀ ਹੋ ਰਿਹਾ? ਮੁਸਲਮਾਨਾਂ ਨਾਲ ਤੇ ਜਾਰੀ ਹੈ, ਸਿੱਖ ਤਾਂ ਚਲੋ ਫੇਰ ਕੇ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਵਿਕਸਿਤ ਭਾਈਚਾਰਾ ਹੈ, ਅਸੀਂ ਦੁਨੀਆਂ ਦੇ ਵੱਖ ਵੱਖ ਹਿੱਸੇ ਚ ਬੈਠੇ ਹਾਂ। ਅੱਜ ਜੇ ਹਰਜੀਤ ਸਿੰਘ ਸੱਜਣ ਇੱਥੇ ਆਇਆ ਹੈ, ਠੀਕ ਹੈ, ਉਹਦਾ ਪਿਛੋਕੜ ਕੋਈ ਵੀ ਹੋਵੇ, ਲੇਕਿਨ ਇਹ ਵੀ ਬੜੇ ਮਾਣ ਨਾਲ ਕਹਿ ਰਿਹਾ ਕਿ ਹਾਂ ਪੰਜਾਬ ਦਾ ਜੰਮਪਲ ਕੈਨੇਡਾ ਦੇ ਵਿਚ ਜਾ ਕੇ ਵਧਿਆ ਫੁਲਿਆ, ਉੱਥੇ ਪੈਦਾ ਹੋਇਆ, ਉਸ ਬੰਦੇ ਨੇ ਉੱਥੇ ਪੜ੍ਹਾਈ ਕੀਤੀ, ਉਥੋਂ ਦੀ ਆਰਮੀ ਸਰਵਿਸ ਨੇ ਜੁਆਇਨ ਕੀਤੀ, ਅਫਗਾਨਿਸਤਾਨ ਦੇ ਵਿਚ ਲੜਿਆ ਤੇ ਅੱਜ ਜੇ ਭਾਰਤ ਦੇ ਵਿਚ ਆਇਆ, ਇੱਕ ਪ੍ਰਵਾਸੀ ਦੀ ਤਰ੍ਹਾਂ ਨਹੀਂ ਆਇਆ, ਇੱਕ ਪ੍ਰਵਾਸੀ ਭਾਰਤੀ ਦੇ ਰੂਪ ਚ ਨਹੀਂ ਆਇਆ, ਇੱਕ ਵਿਕਸਿਤ ਦੇਸ਼ ਦੇ ਡਿਫੈਂਸ ਮਿਨਿਸਟਰ ਵਜੋਂ ਆਇਆ। ਇਹ ਸਾਡੀ ਤਾਂ ਸਥਿਤੀ ਹੈ ਕਿ ਅਸੀਂ ਸੰਭਲ ਗਏ ਤੇ ਮੁਸਲਮਾਨ ਤਾਂ ਚਾਰੇ ਬਹੁਤ ਪਛੜੇ ਹੋਏ ਹੈ। ਅੱਜ ਮੁਸਲਮਾਨਾਂ ਦੇ ਨਾਲ ਹੋ ਕੀ ਰਹੀ ਹੈ? ਉਨ੍ਹਾਂ ਦੇ ਖਾਣ ਪਾਣ ਦੇ ਉੱਤੇ ਵੀ ਪਾਬੰਦੀਆਂ ਲਾਈਆਂ ਜਾ ਰਹੀਆਂ। ਤੁਸੀਂ ਯੋਗੀ ਆਦਿੱਤਿਆ ਨਾਥ ਦੇ ਗੁਰੂ ਦੀ ਗੱਲ ਕੀਤੀ ਹੈ ਕਿ ਉਹ ਗੋਰਖਨਾਥ ਦੇ ਜਿਹੜਾ ਹੈਗਾ ਉਹ ਮੱਠ ਉਸ ਤਰ੍ਹਾਂ ਸੀ,
ਜਿਹੜਾ ਬਾਬੀ ਮਾਸੂਮ ਨੂੰ ਢਾਉਣ ਵਾਲਾ ਸੀ ਉਹਨਾਂ ਨੂੰ ਤਾਂ ਨਾਮ ਮਿਲ ਗਿਆ, ਉਹਦਾ ਚੇਲਾ ਤਾਂ ਬਣ ਗਿਆ ਉਸਦਾ ਚੀਫ ਮਿਨਿਸਟਰ। ਔਰ ਚੀਫ ਮਿਨਿਸਟਰ ਉਹਦੀ ਸਰਕਾਰ ਦੇ ਵਿੱਚ ਹੁਣ ਇਹ ਹੋ ਰਿਹਾ ਕਿ ਪਹਿਲਾਂ ਮੁਸਲਮਾਨਾਂ ਦੀ ਧਾਰਮਿਕ ਇਮਾਰਤ ਵੇਗੀ ਜਿਹੜੀ ਸਦੀਆਂ ਪੁਰਾਣੀ ਸੀ ਤੇ ਹੁਣ ਮੁਸਲਮਾਨ ਖਾਣਗੇ ਕੀ, ਇਹਦਾ ਫੈਸਲਾ ਮਤਲਬ ਜਿਹੜਾ ਉਹ ਵੱਡਾ ਭਾਈਚਾਰਾ ਹਿੰਦੂ ਭਾਈਚਾਰਾ ਕਰਦਾ ਕਿ ਉਹਨਾਂ ਦੇ ਜਿਹੜਾ ਪੁਰਾਣਾ ਸਦੀਆਂ ਤੋਂ ਪਤਾ ਨੀ ਕਿੰਨੀਆਂ ਸਦੀਆਂ ਤੋਂ ਹਜ਼ਾਰਾਂ ਸਾਲਾਂ ਪੁਰਾਣਾ ਕਿ ਉਹ ਦੀਪ ਕਹਿੰਦੇ, ਉਹ ਕਹਿੰਦੇ ਦੀਪ ਨੀ ਖਾਣਗੇ, ਦੀਪ ਦੇ ਕਾਰਖਾਨੇ ਲੱਗੇ ਹੋਏ ਆ, ਕਹਿੰਦੇ ਨਜਾਇਜ਼ ਕਾਰਖਾਨੇ ਬੰਦ ਕਰ ਦਿਓ, ਠੀਕ ਹੈ ਸਮਝ ਪੈਂਦੀ ਹੈ, ਲੇਕਿਨ ਜਿਹੜੀਆਂ ਦੁਕਾਨਾਂ ਦੇ ਉੱਤੇ ਮੋਟਾ ਮਾਸ ਵੇਚਿਆ ਜਾਂਦਾ ਹੈ ਉਹਦੇ ਚ ਕੱਲੀ ਗਰੂਬਾ ਨੀ ਸੀ ਮੀਟ ਨੀ ਕਹਿ ਸਕਦੇ, ਮੱਝਾਂ ਦਾ ਮੀਟ ਵੀ ਹੈ ਉਹ ਵੀ ਉੱਥੇ ਬੰਦ ਕਰਵਾਇਆ ਜਾ ਰਿਹਾ। ਮਤਲਬ ਇਸ ਦੇਸ਼ ਦੇ ਵਿੱਚ ਘੱਟ ਗਿਣਤੀ ਤੇ ਬਹੁ ਗਿਣਤੀ ਉਹਦੇ ਪ੍ਰਤੀ ਨਜ਼ਰੀਆ ਅਲੱਗ ਅਲੱਗ ਹੈ, ਕਾਨੂੰਨ ਦਾ ਵੀ ਸਿਸਟਮ ਦਾ ਵੀ, ਤੇ ਆ ਅੱਜ ਸਾਡੇ ਸਾਹਮਣੇ ਚਲੋ ਫਿਰ ਅਸੀਂ ਇੰਨੀ ਗੱਲ ਕਹਿ ਸਕਦੇ ਵੀ ਇਹ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਸ਼ਾਇਦ ਇਸ ਫੈਸਲੇ ਦੇ ਨਾਲ ਇਹ ਪ੍ਰਭਾਵ ਦੇਣ ਦਾ ਵੀ ਯਤਨ ਕੀਤਾ ਜਾ ਰਿਹਾ ਕਿ ਹਾਂ ਭਾਰਤ ਦੇ ਵਿਚ ਕਾਨੂੰਨ ਦਾ ਅਜੇ ਰਾਜ ਮਾੜਾ ਮੋਟਾ ਹੈਗਾ ਜੀ। ਚਲੋ ਸਾਹਿਬ, ਇਧਰੋਂ ਇੱਕ ਆਪਣੇ ਸਰੋਤੇ ਨੇ ਪਰਮਿੰਦਰ ਸਿੰਘ ਖਹਿਰਾ, ਬੜੇ ਕਮਾਲ ਦੀਆਂ ਟਿੱਪਣੀਆਂ ਇਨ੍ਹਾਂ ਦੀਆਂ ਹੁੰਦੀਆਂ, ਮੈਂ ਬਹੁਤ ਪ੍ਰਭਾਵਿਤ ਰਹਿੰਦਾ। ਇਨ੍ਹਾਂ ਨੇ ਵੀ ਪੁੱਛਿਆ ਕਿ ਕੀ ਇਹ ਸੱਚ ਹੈ ਕਿ ਇੰਦਰਾ ਗਾਂਧੀ ਨੇ ਸਮੂਹ ਭਾਰਤ ਵਿਚ ਸਿੱਖਾਂ ਦਾ ਸਮੂਹਿਕ ਕਤਲੇਆਮ ਕਰਨਾ ਸੀ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਉੱਤੇ, ਜੋ ਆਰ ਕੇ ਧਵਨ ਨੂੰ ਪਤਾ ਲੱਗ ਗਿਆ ਤੇ ਉਨ੍ਹਾਂ ਨੇ ਅੱਗੇ ਸ਼ਹੀਦ ਉਹ ਤਾਂ ਜਾਂਦੇ ਸੀ ਬੇਅੰਤ ਸਿੰਘ ਨੂੰ ਦੱਸ ਦਿੱਤਾ ਤੇ ਉਨ੍ਹਾਂ ਨੇ ਇਹ ਕੰਮ ਕਰ ਦਿੱਤਾ। ਹਵਾਲਾ ਦਿੱਤਾ ਹੈ ਸਿੱਖਸ ਇਨ ਹਿਸਟਰੀ, ਕਿਤਾਬ ਸੰਗਤ ਸਿੰਘ ਦੀ ਹੈ ਇਹ। ਕੀ ਸਮਝਦੇ ਹੋ ਤੁਸੀਂ, ਲੱਗਦਾ ਕਿ ਇਸ ਤਰ੍ਹਾਂ ਦੀ ਗੱਲ ਹੋ ਸਕਦੀ ਹੈ? ਨਹੀਂ ਦੇਖੋ, ਮੈਂ ਕਿਤਾਬ ਇਹ ਪੜ੍ਹੀ ਨੀ, ਮੈਨੂੰ ਇਹ ਨਹੀਂ ਪਤਾ, ਪਰ ਮੈਨੂੰ ਇੰਨੀ ਗੱਲ ਦਾ ਜ਼ਰੂਰ ਪਤਾ ਹੈ ਕਿ ਇੰਦਰਾ ਗਾਂਧੀ ਨੇ ਕਮਿਊਨਲ ਚਾਂਦਾਲ ਚੌਕੀ ਦੇ ਵਿਚ ਆ ਕੇ ਜੀ ਇਹ ਕੰਮ ਕੀਤਾ। ਔਰ ਇਹ ਵੀ ਅਸੀਂ ਜੇ ਦੇਖੀਏ ਸਬੂਤ ਮਿਲਦਾ ਹੈ, ਜਿਹੜੀ ਲਾਲ ਕ੍ਰਿਸ਼ਨ ਅਡਵਾਨੀ ਦੀ ਕਿਤਾਬ ਹੈ ਮਾਈ ਕੰਟਰੀ ਮਾਈ ਲਾਈਫ, ਉਹਦੇ ਵਿਚ ਉਹ ਕਹਿੰਦਾ ਹੈ ਕਿ ਇੰਦਰਾ ਗਾਂਧੀ ਆਪਰੇਸ਼ਨ ਬਲੂ ਸਟਾਰ ਕਰਨ ਨੂੰ ਤਿਆਰ ਨਹੀਂ ਸੀ ਜੀ। ਫਿਰ ਉਹ ਕਹਿੰਦਾ ਭਾਰਤੀ ਮੇਰੀ ਪਾਰਟੀ ਭਾਰਤੀ ਜਨਤਾ ਪਾਰਟੀ ਤੇ ਮੈਂ ਜੀ ਅਸੀਂ ਇੰਨਾ ਪ੍ਰੈਸ਼ਰ ਬਣਾਇਆ ਇੰਦਰਾ ਗਾਂਧੀ ਤੇ, ਇੰਨਾ ਦਬਾਅ ਬਣਾਇਆ ਕਿ ਇੰਦਰਾ ਗਾਂਧੀ ਨੂੰ ਆਪਰੇਸ਼ਨ ਬਲੂ ਸਟਾਰ ਕਰਨਾ ਪਿਆ। ਔਰ ਇਹਦੀ ਅਗਲੀ ਮਿਸਾਲ ਦੱਸਦਾ ਮੈਂ ਕਿ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਜਦੋਂ ਦੇਸ਼ ਦੀ ਪਾਰਲੀਮੈਂਟ ਜੁੜਦੀ ਹੈ ਤੇ ਦੇਸ਼ ਦੀ ਪਾਰਲੀਮੈਂਟ ਦੇ ਵਿਚ ਉਸ ਵੇਲੇ ਭਾਰਤੀ ਜਨਤਾ ਪਾਰਟੀ ਦਾ ਵੈਸਟ ਪਾਰਲੀਮੈਂਟੇਰੀਅਨ ਜਿਹੜਾ ਬਾਅਦ ਚ ਪ੍ਰਧਾਨ ਮੰਤਰੀ ਵੀ ਬਣਦਾ ਅਟਲ ਬਿਹਾਰੀ ਵਾਜਪਾਈ, ਜਿਹੜਾ ਵਿਰੋਧੀ ਧਿਰ ਦਾ ਲੀਡਰ ਵੀ ਸੀ, ਉਹਨੇ ਕਿਹਾ ਇੰਦਰਾ ਗਾਂਧੀ ਨੇ ਜਿਹੜਾ ਕਦਮ ਚੁੱਕਿਆ ਦੇਰ ਨਾਲ ਚੁੱਕਿਆ ਦਰੁਸਤ ਕਦਮ, ਕਿ ਕਦਮ ਦਰੁਸਤ ਹੈ ਲੇਕਿਨ ਦੇਰ ਨਾਲ ਚੁੱਕਿਆ, ਬਹੁਤ ਪਹਿਲਾਂ ਚੁੱਕ ਲੈਣਾ ਚਾਹੀਦਾ ਸੀ। ਇੱਕ ਅਗਲੀ ਗੱਲ ਜਿਹੜੀ ਹੈਗੀ ਆ ਉਹ ਹੈ ਕਿ ਮੈਨੂੰ ਉਸ ਵੇਲੇ ਦਾ ਪਤਾ, ਮੈਂ ਅਖਬਾਰਾਂ ਅਖਬਾਰਾਂ ਨਾਲ ਵੀ ਆਪਾਂ ਜੁੜੇ ਰਹੇ ਹਾਂ, ਉਹਨਾਂ ਦਿਨਾਂ ਦੇ ਵਿਚ ਹੈ ਕਿ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਜਿਹੜੀਆਂ ਸੁਰੱਖਿਆ ਏਜੰਸੀਆਂ ਜਾਂ ਸੂਹੀਆ ਏਜੰਸੀਆਂ ਨੇ ਇੰਦਰਾ ਗਾਂਧੀ ਦੀ ਸਿਕਿਉਰਿਟੀ ਦੇ ਵਿਚ ਕਾਫੀ ਸਾਰਾ ਫੇਰ ਬਦਲ ਕਰਤਾ ਸੀ ਜੀ। ਉਹਦੇ ਵਿਚ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੂੰ ਵੀ ਹਟਾਤਾ ਸੀ, ਅਸਲ ਦੇ ਵਿਚ ਸਤਵੰਤ ਸਿੰਘ ਤਾਂ ਨਵਾਂ ਹੀ ਸੀ ਵਿਚਾਰਾ, ਬੇਅੰਤ ਸਿੰਘ ਬਹੁਤ ਪੁਰਾਣਾ ਸੀ ਇੰਦਰਾ ਗਾਂਧੀ ਦੀ ਸਿਕਿਉਰਿਟੀ ਦੇ ਵਿਚ ਜਿਹੜਾ ਚੱਲਿਆ ਆ ਰਿਹਾ ਸੀ, ਔਰ ਇੰਦਰਾ ਗਾਂਧੀ ਉਸੇ ਬੜਾ ਵਿਸ਼ਵਾਸ ਕਰਦੀ ਸੀ ਜੀ। ਇਹ ਵੀ ਗੱਲਾਂ ਆ ਚੁੱਕੀਆਂ ਹਿਸਟਰੀ ਦੇ ਵਿਚ ਲਿਖਿਆ ਜਾ ਚੁੱਕਿਆ ਕਿ ਬੇਅੰਤ ਸਿੰਘ ਨੇ ਆਪਣੇ ਇਲਾਕੇ ਦਾ ਵਿਕਾਸ ਵੀ ਇੰਦਰਾ ਗਾਂਧੀ ਦੇ ਨਾਲ ਹੋਣ ਦਾ ਫਾਇਦਾ ਲੈ ਕੇ ਕਰਵਾਇਆ ਸੀ ਕਾਫੀ ਸਾਰਾ ਪ੍ਰਾਈਮ ਮਿਨਿਸਟਰ ਦੇ ਨਾਲ। ਫਿਰ ਜਦੋਂ ਉਨ੍ਹਾਂ ਨੂੰ ਸਿਕਿਉਰਿਟੀ ਚ ਹਟਾਤਾ ਸੀ, ਉਸ ਵੇਲੇ ਇੰਦਰਾ ਗਾਂਧੀ ਨੇ ਫਿਰ ਕਿਹਾ ਸੀ ਕਿ ਨਹੀਂ ਇਨ੍ਹਾਂ ਨੂੰ ਹਟਾਉਣਾ ਗਲਤ ਹੈ, ਤਾਂ ਉਹ ਖੁਫੀਆ ਏਜੰਸੀਆਂ ਦੇ ਜਿਹੜੇ ਆਫੀਸਰ ਸੀ ਉਨ੍ਹਾਂ ਨੇ ਕਿਹਾ ਕਿ ਮੈਡਮ ਤੁਹਾਡੀ ਜਾਨ ਨੂੰ ਖਤਰਾ ਹੈ, ਤੁਸੀਂ ਇਨ੍ਹਾਂ ਦੇਸ਼ ਦੇ ਉੱਤੇ ਤੁਹਾਡੇ ਤੇ ਹਮਲਾ ਕਰਨ ਦਾ ਇਲਜ਼ਾਮ ਹੈ, ਇਹ ਲੋਕ ਤੁਹਾਨੂੰ ਮਾਰ ਸਕਦੇ ਹੈ। ਇੰਦਰਾ ਗਾਂਧੀ ਨੇ ਫਿਰ ਉਦੋਂ ਇਹ ਵੀ ਗੱਲ ਕਹੀ ਸੀ ਕਿ ਨਹੀਂ ਜੇ ਤੁਸੀਂ ਇਨ੍ਹਾਂ ਨੂੰ ਹਟਾਓਗੇ ਮੇਰੀ ਸਿਕਿਉਰਿਟੀ ਦੇ ਵਿਚ ਸਰਦਾਰ ਨਾ ਰਹਿਣਗੇ, ਤਾਂ ਫਿਰ ਇਹ ਵੀ ਪ੍ਰਭਾਵ ਜਾਊਗਾ ਕਿ ਇਹ ਲੇਡੀ ਜਿਹੜੀ ਹੈਗੀ ਆ ਇਹ ਕਮਿਊਨਲ ਹੈ, ਇਹ ਸੈਕੂਲਰ ਨੀ, ਇਹ ਸਿੱਖਾਂ ਤੇ ਵਿਸ਼ਵਾਸ ਨੀ ਕਰਦੀ ਇਹਨਾਂ ਦਾ। ਪਰ ਇਹ ਤੋਂ ਅਗਲੀ ਗੱਲ ਤੁਸੀਂ ਦੇਖੋ ਕਿ ਇੰਦਰਾ ਗਾਂਧੀ ਦਾ ਜਿਸ ਦਿਨ ਮਰਡਰ ਹੁੰਦਾ ਹੈ ਉਹ ਤੋਂ ਇਕ ਦਿਨ ਪਹਿਲਾਂ ਉਹ ਉੜੀਸਾ ਦੇ ਦੌਰੇ ਤੇ ਜਾਂਦੀ ਹੈ, ਤੇ ਉੜੀਸਾ ਦੇ ਦੌਰੇ ਤੇ ਜਿਹੜਾ ਵਾ ਭਾਸ਼ਣ ਕੀਤਾ ਹੈ, ਉਸ ਭਾਸ਼ਣ ਦੇ ਵਿਚ ਉਹਨੇ ਸਪਸ਼ਟ ਕਿਹਾ ਕਿ ਮੈਨੂੰ ਪਤਾ ਹੈ ਕੁਛ ਲੋਕ ਮੇਰੀ ਜਾਨ ਲੈਣਾ ਚਾਹੁੰਦੇ ਹੈ, ਮੈਂ ਕਿਸੇ ਵੀ ਗੱਲ ਜਿਹੜੇ ਮਾਰੀ ਜਾ ਸਕਦੀ ਹਾਂ, ਤੇ ਮੇਰੇ ਜਿਸਮ ਦੇ ਵਿਚੋਂ ਜਿਹੜਾ ਖੂਨ ਦਾ ਇਕ ਇਕ ਕਤਰਾ ਡਿੱਗੂਗਾ ਉਹ ਇਸ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਉਹਦੇ ਸ਼ਬਦਾਂ ਚ ਸਹਾਈ ਹੋਊਗਾ। ਉਹ ਦਿਨ ਸ਼ਾਮ ਨੂੰ ਮੁੜਦੀ ਹੈ, ਅਗਲੇ ਦਿਨ ਸਵੇਰੇ ਕੋਈ ਮਤਲਬ ਮੇਰਾ ਖਿਆਲ ਵੀ ਫਿਲਮੀ ਟੀਮ ਆਈ ਸੀ ਜਿਹੜੀ ਇਹਦਾ ਗੱਲਬਾਤ ਕਰਨਾ ਚਾਹੁੰਦੀ ਸੀਗੀ ਲੰਡਨ ਦੀ, ਉਦੋਂ ਮਾਰੀ ਗਈ ਹੈ
ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਲਿਖਣ ਤੋਂ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਲਿਖ ਨਹੀਂ ਸਕਦੇ ਬੰਦੇ, ਲੇਕਿਨ ਕੁਛ ਇਹੋ ਜਿਹੇ ਮਾਮਲੇ ਹੁੰਦੇ ਆ ਜਿਹੜੇ ਪ੍ਰਮਾਣਿਕ ਨਹੀਂ ਹੁੰਦੇ। ਅਜੇ ਤੱਕ ਪ੍ਰਮਾਣਿਕ ਤੌਰ ਤੇ ਗੱਲ ਸਾਹਮਣੇ ਨਹੀਂ ਆਈ ਕਿ ਉਹਨੇ ਸਮੂਹਿਕ ਰੂਪ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਸਿੱਖਾਂ ਦਾ ਸਤਿਨਾਮ ਕਰਨਾ ਸੀ। ਜੀ ਬਿਲਕੁਲ, ਗੱਲਾਂ ਇਹ ਲਿਖੀਆਂ ਗਈਆਂ, ਪਰ ਢਿੱਲੋਂ ਸਾਹਿਬ ਸਵਾਲ ਇਹ ਵੀ ਆ ਜਾਂਦਾ ਕਿ ਜੇ ਆਪਾਂ 1984 ਦੇ ਉਸ ਅਟੈਕ ਨੂੰ ਦੇਖੀਏ ਕਿ ਮੰਨ ਲਿਆ ਕਿ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਕੁਛ ਖਾੜਕੂ ਸਿੰਘ ਹੋਣਗੇ ਜਿਨ੍ਹਾਂ ਨੂੰ ਉਹ ਅੱਤਵਾਦੀ ਕਹਿੰਦੇ ਆ, ਅਸਲਾ ਪਹੁੰਚਿਆ ਹੋਣਾ, ਪਰ ਨਾਲ ਸਵਾਲ ਇਹ ਵੀ ਉੱਠਦਾ ਕਿ ਕੁਛ ਹੋਰ ਵੀ ਗੁਰੂ ਘਰ ਸੀ ਜਿਨ੍ਹਾਂ ਨੂੰ ਬਿਨਾਂ ਕਾਰਨ ਵੀ ਨਿਸ਼ਾਨਾ ਬਣਾਇਆ ਗਿਆ। ਲੱਗਦਾ ਤੁਹਾਨੂੰ ਇਹ, ਕਿਉਂਕਿ ਤੁਸੀਂ ਬਹੁਤ ਨੇੜਿਓਂ ਜੁੜੇ ਹੋਏ ਉਹਨਾਂ ਚੀਜ਼ਾਂ ਨਾਲ, ਕਿ ਬਾਕੀ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਗਿਆ ਜਾਂ ਉੱਥੇ ਵੀ ਕੁਛ ਨਾ ਕੁਛ ਐਸੀਆਂ ਚੀਜ਼ਾਂ ਮਿਲੀਆਂ ਸੀ ਜਿਹੜੀਆਂ ਖਤਰਨਾਕ ਲੱਗਦੀਆਂ ਸੀ ਦੇਸ਼ ਵਾਸਤੇ? ਨਹੀਂ ਦੇਖੋ, ਮੇਰੇ ਖਿਆਲ ਮੁਤਾਬਕ 32 ਗੁਰੂ ਘਰ ਕਹਿੰਦੇ ਆ ਉਸ ਵੇਲੇ ਉਹਨਾਂ ਨੇ ਟਾਰਗੇਟ ਕੀਤੇ ਸੀਗੇ। ਮੇਨ ਸੀ ਹਰਿਮੰਦਰ ਸਾਹਿਬ ਕੰਪਲੈਕਸ ਤੇ 32 ਗੁਰੂ ਘਰ ਹੋਰ ਸੀਗੇ। ਇਹਦੇ ਵਿਚ ਆਪਾਂ ਇਹ ਨੀ ਕਹਿ ਸਕਦੇ ਕਿ ਚਲੋ ਠੀਕ ਹੈ ਗੁਰੂ ਘਰ ਸਾਡਾ ਇਸ਼ਟਾ ਥਾਂ ਤੇ ਸ਼ਰਧਾਲੂ ਬਹੁਤੇ ਹੁੰਦੇ ਆ, ਲੇਕਿਨ ਕੁਛ ਦੂਜੇ ਬੰਦੇ ਵੀ ਉਹਦੇ ਤੇ ਆ ਸਕਦੇ ਆ। ਟਾਰਗੇਟ ਜਿਹੜੇ ਉਸਨੇ ਕੀਤੇ ਸੀ ਉਹਨਾਂ ਦੀ ਜਿਹੜੀ ਨਿਸ਼ਾਨਦੇਹੀ ਸੀ, ਉਸ ਨਿਸ਼ਾਨਦੇਹੀ ਦੇ ਮੁਤਾਬਕ ਉਹ ਕਹਿ ਸਕਦੇ ਆ ਆਪਾਂ ਵੀ ਕੁਛ ਥਾਵਾਂ ਦੇ ਉੱਤੇ ਬੰਦੇ ਸੀ। ਹੁਣ ਮਿਸਾਲ ਦੇ ਤੌਰ ਤੇ ਤੁਸੀਂ ਦੇਖੋ, ਸਾਡਾ ਜਿਹੜਾ ਸੀਗਾ ਇੱਥੇ ਆਪਣਾ ਗੁਰਦੁਆਰਾ ਹਾਜੀ ਰਤਨ, ਗੁਰਦੁਆਰਾ ਹਾਜੀ ਰਤਨ ਦੇ ਆਲੇ ਦੁਆਲੇ ਵੀ ਆਰਮੀ ਲੱਗੀ ਸੀ, ਇੱਥੇ ਇਹਨਾਂ ਨੇ ਤਲਾਸ਼ੀ ਵੀ ਲਈ ਹੈ। ਆਪਾਂ ਬਾਕੀ ਸਾਰੀਆਂ ਥਾਵਾਂ ਨੂੰ ਛੱਡ ਦਈਏ, ਲੇਕਿਨ ਇੱਥੇ ਕੁਛ ਬੰਦੇ ਲੁਕੇ ਹੋਣ ਦਾ ਡਰ ਸੀ। ਮੈਂ ਬਾਕੀ ਤਾਂ ਨਹੀਂ ਕਹਿ ਸਕਦਾ ਵੀ ਉਹਨਾਂ ਦੇ ਵਿੱਚੋਂ ਜਿਹੜੇ ਠੂਠਾ ਕਰਨ ਵਾਲੇ ਸੱਜਣ ਸੀਗੇ ਕਿ ਨਹੀਂ ਸੀਗੇ, ਖਾਲਸੇ ਸੀਗੇ ਕਿ ਨਹੀਂ ਸੀਗੇ, ਲੇਕਿਨ ਸੰਤ ਭਿੰਡਰਾ ਵਾਲੇ ਦੇ ਸਲਾਹਕਾਰ ਜਿਹੜੇ ਬੰਦੇ ਸੀ ਉਹਨਾਂ ਦੇ ਵਿੱਚ ਇੱਕ ਨਾਂ ਆਉਂਦਾ ਸਰਦਾਰ ਦਲਬੀਰ ਸਿੰਘ ਦਾ। ਦਲਬੀਰ ਸਿੰਘ ਅਜੇ ਵੀ ਜਿੰਦਾ, ਉਹਨਾਂ ਦਾ ਪਿੰਡ ਹੈ ਫਲੌਰ ਦੇ ਕੋਲੇ ਗੰਨਾ ਪਿੰਡ, ਉਥੋਂ ਦੇ ਰਹਿਣ ਵਾਲੇ ਹੈ। ਉਸ ਵੇਲੇ ਉਹ ਟ੍ਰਿਬਿਊਨ ਅਖਬਾਰ ਦੇ ਸਟਾਫਰ ਹੁੰਦੇ ਸੀ, ਬਠਿੰਡੇ ਲੱਗੇ ਹੁੰਦੇ। ਉਸ ਤੋਂ ਪਹਿਲਾਂ ਉਹਨਾਂ ਦੀ ਪੋਸਟਿੰਗ ਜਿਹੜੀ ਸੀ ਉਹ ਸੀਗੀ ਅੰਮ੍ਰਿਤਸਰ ਸਾਹਿਬ। ਦਲਬੀਰ ਸਿੰਘ ਸਟੂਡੈਂਟ ਲਾਈਫ ਦੇ ਵਿੱਚ ਉਹਨਾਂ ਦਾ ਝੁਕਾਅ ਖੱਬੇ ਪੱਖਪਨ ਸੀ, ਲੇਕਿਨ ਜਦੋਂ ਅੰਮ੍ਰਿਤਸਰ ਜਾ ਕੇ ਸਟਾਫਰ ਬਣ ਕੇ ਉਥੇ ਕੰਮ ਕਰਨ ਲੱਗੇ ਟ੍ਰਿਬਿਊਨ ਦਾ, ਉਹਨਾਂ ਦਿਨਾਂ ਦੇ ਵਿੱਚ ਹੀ ਉਹਨਾਂ ਦਾ ਸੰਤਾਂ ਨਾਲ ਵਾਹ ਪੈ ਗਿਆ ਸੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ। ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ ਫਿਰ ਉਹਨਾਂ ਦੇ ਇੰਨੇ ਕਰੀਬੀ ਬਣ ਗਏ ਸੀਗੇ ਕਿ ਲੋਕ ਇਹ ਕਹਿਣ ਲੱਗੇ ਸੀ ਕਿ ਉਹ ਸੰਤਾਂ ਦੇ ਸਲਾਹਕਾਰ ਹੈ। ਤੇ ਮੇਰਾ ਖਿਆਲ ਹੈ ਵੀ ਟ੍ਰਿਬਿਊਨ ਟਰੱਸਟ ਨੇ ਫਿਰ ਜਿਹੜੀ ਉਹਨਾਂ ਦੀ ਟ੍ਰਾਂਸਫਰ ਕੀਤੀ ਅੰਮ੍ਰਿਤਸਰ ਤੋਂ ਬਠਿੰਡੇ, ਉਹਦਾ ਇੱਕ ਕਾਰਨ ਇਹ ਵੀ ਸੀ ਕਿ ਉਹ ਸੰਤਾਂ ਦੇ ਨੇੜੇ ਸੰਤਾਂ ਨੂੰ ਐਡਵਾਈਸ ਵਗੈਰਾ ਦਿੰਦੇ ਹੈ। ਇਹ ਗੱਲ ਯੂਨੀਵਰਸਲ ਟਰੁੱਥ ਹੈ, ਬਹੁਤ ਸਾਰੀਆਂ ਕਿਤਾਬਾਂ ਵੀ ਆ ਗਈਆਂ, ਬੰਦੇ ਕੁਛ ਜਿਉਂਦੇ ਵੀ ਹੈ ਕਿ ਸ਼ਨੀਵਾਰ ਐਤਵਾਰ ਦੀ ਛੁੱਟੀ ਹੁੰਦੀ ਸੀ, ਦਲਬੀਰ ਸਿੰਘ ਹੋਰੀ ਸ਼ੁੱਕਰਵਾਰ ਨੂੰ ਸ਼ਾਮ ਨੂੰ ਇੱਥੋਂ ਜਾਂਦੇ ਹੁੰਦੇ ਹਰਿਮੰਦਰ ਸਾਹਿਬ ਕੰਪਲੈਕਸ ਦੇ ਵਿੱਚ, ਔਰ ਸੋਮਵਾਰ ਨੂੰ ਅਰਲੀਨ ਦੀ ਮਾਰਨਿੰਗ ਇੱਥੇ ਆ ਜਾਂਦੇ। ਜਦੋਂ ਆਪਰੇਸ਼ਨ ਬਲੂ ਸਟਾਰ ਦਾ ਟਾਈਮ ਆਇਆ, ਆਪਰੇਸ਼ਨ ਬਲੂ ਸਟਾਰ ਦੇ ਟਾਈਮ ਤੋਂ ਪਹਿਲਾਂ ਬੜਾ ਕੁਛ ਚੱਲਦਾ ਰਿਹਾ, ਜਿਹੜੀ ਕਾਂਗਰਸ ਪਾਰਟੀ ਦੀ ਅੰਦਰੂਨੀ ਧੜੇਬਾਜੀ, ਬੇਅੰਤ ਸਿੰਘ ਵੀ ਆਪਣੇ ਦਰਬਾਰਾ ਸਿੰਘ ਵੀ ਤੇ ਗਿਆਨੀ ਜੈਲ ਸਿੰਘ ਵੀ ਦੁਸ਼ਮਣੀ, ਉਹ ਇੱਕ ਦੂਜੇ ਨੂੰ ਸਾਜਿਸ਼ਾਂ ਕਰਨ ਲੱਗੇ। ਗਿਆਨੀ ਜੈਲ ਸਿੰਘ ਵੀ ਸਟੇਬਲਾਈਜ਼ ਕਰਦਾ ਸੀ ਦਰਬਾਰਾ ਸਿੰਘ ਨੂੰ, ਤੇ ਬੜਾ ਕੁਛ ਹੁੰਦਾ ਸੀ ਉਸ ਵੇਲੇ। ਤੇ ਮੇਰੀ ਯਾਦ ਆ ਵੀ ਦਲਵੀਰ ਸਿੰਘ ਹੋਣੀ ਉਦੋਂ ਜਿੱਥੇ ਆਪਣੀ SSP ਦੀ ਕੋਠੀ ਹੈ, SSP ਦੀ ਕੋਠੀ ਦੇ ਨਾਲ ਜਿਹੜੇ ਸਰਕਾਰੀ ਕੁਆਟਰ ਹੈ, ਇਹਨਾਂ ਕੁਆਟਰਾਂ ਦੇ ਵਿੱਚ ਇੱਕ ਟ੍ਰਿਬਿਊਨ ਨੂੰ ਕੁਆਟਰ ਮਿਲਿਆ ਹੁੰਦਾ ਸੀ, ਤੇ ਦਲਵੀਰ ਸਿੰਘ ਹੋਣੀ ਇੱਥੇ ਰਹਿੰਦੇ ਹੁੰਦੇ ਸੀ। ਅਸੀਂ ਮਿਲ ਚਲੇ ਜਾਂਦੇ ਕਈ ਵਾਰੀ, ਕਿਉਂਕਿ ਮੇਰਾ ਵੀ ਬੜਾ ਪ੍ਰੇਮ ਸੀ ਦਲਵੀਰ ਸਿੰਘ ਨਾਲ। ਤੇ ਉਦੋਂ ਟੈਲੀਫੋਨ ਆ ਜਾਣਾ ਤੇ ਕਈ ਕਈ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਅੱਧਾ ਅੱਧਾ ਘੰਟਾ ਤੱਕ ਗੱਲ ਹੁੰਦੀ ਰਹਿੰਦੀ, ਹਾਂਜੀ ਸਰ ਠੀਕ ਹੈ ਜੀ ਠੀਕ ਹੈ। ਦਲਵੀਰ ਸਿੰਘ ਬੜਾ ਖੁੱਲੇ ਸੁਭਾਅ ਦਾ ਬੰਦਾ ਹੈ, ਪੁੱਛ ਲੈਣਾ ਜੀ ਇੰਨਾ ਲੰਬਾ ਸਮਾਂ ਗੱਲ ਕਰਨ ਤਾਂ। ਗਿਆਨੀ ਜੈਲ ਸਿੰਘ ਸੀਗੇ, ਗਿਆਨੀ ਜੈਲ ਸਿੰਘ ਦੇਸ਼ ਦਾ ਗ੍ਰਹਿ ਮੰਤਰੀ ਹੁੰਦਾ ਤੇ ਉਹ ਗ੍ਰਹਿ ਮੰਤਰੀ ਗੱਲ ਕਰਦਾ ਦਲਵੀਰ ਸਿੰਘ ਹੋਰਾਂ ਦੇ ਨਾਲ। ਜੇ ਆਪਾਂ ਕਹੀਏ ਦਲਵੀਰ ਸਿੰਘ ਦੇ ਨਾਲ ਪੰਜਾਬ ਦੀ ਪੋਲੀਟਿਕਸ ਪੋਜੀਟਿਵ ਪੱਖ ਤੋਂ ਗਿਆਨੀ ਜੈਲ ਸਿੰਘ ਨੇ ਡਿਸਕਸ ਕਰਨੀ ਸੀ, ਉਹ ਨਹੀਂ ਸੀ ਹੁੰਦੀ। ਉਹ ਜਿਹੜੀਆਂ ਏਜੰਸੀਆਂ ਕਰਦੀਆਂ ਕਰਾਉਂਦੀਆਂ ਉਹਨਾਂ ਦੇ ਆਪਦੇ ਹੀ ਸੀ। ਤਾਂ ਮੈਂ ਤੁਹਾਨੂੰ ਫਿਰ ਇੱਕ ਗੱਲ ਦੱਸਾਂ ਵੀ ਆਪਰੇਸ਼ਨ ਬਲੂ ਸਟਾਰ ਤੋਂ ਐਨ ਪਹਿਲਾਂ ਦਲਵੀਰ ਸਿੰਘ ਹੋਰਾਂ ਦਾ ਕੁਆਟਰ ਕੈਂਸਲ ਕਰਤਾ ਸੀ ਉਸ ਵੇਲੇ ਦੇ ਡਿਪਟੀ ਕਮਿਸ਼ਨਰ ਨੇ, ਤੇ ਉਹ ਡਿਪਟੀ ਕਮਿਸ਼ਨਰ ਉਹ ਸੀ ਜਿਹੜਾ ਦਰਬਾਰ ਦੇ ਵਿੱਚ ਪਟਿਆਲੇ ਮਾਰਿਆ ਗਿਆ ਸੀ, ਮਿਸਟਰ ਮਿਸ਼ਰਾ, AK ਮਿਸ਼ਰਾ ਹੁੰਦਾ ਸੀ ਉਹਦਾ ਨਾਮ। ਉਹਨੇ ਦਾ ਕੁਆਟਰ ਉਹਦਾ ਰੱਦ ਕਰਤਾ ਤੇ ਦਲਵੀਰ ਸਿੰਘ ਆਪਣਾ ਕੁਆਟਰ ਛੱਡ ਕੇ ਜਾ ਕੇ ਗੁਰਦੁਆਰਾ ਹਾਜੀ ਰਤਨ ਸਾਹਿਬ ਬਹਿ ਗਏ। ਉਥੋਂ ਫਿਰ ਦਲਵੀਰ ਸਿੰਘ ਨੇ ਸਾਰੇ ਸੀਗੇ, ਆਪਰੇਸ਼ਨ ਬਲੂ ਸਟਾਰ ਹੋਇਆ ਨਹੀਂ ਸੀ, ਮੇਰੇ ਯਾਦ ਆ ਵੀ ਦਹਿਸ਼ਤ ਕਿੰਨੀ ਹੁੰਦੀ ਸੀ। ਦਲਵੀਰ ਸਿੰਘ ਨੇ ਭਾਈ ਅਮਰੀਕ ਸਿੰਘ ਨੂੰ ਫੋਨ ਕੀਤਾ ਕਿ ਮੇਰਾ ਕੁਆਟਰ ਕੈਂਸਲ ਕਰਤਾ। ਭਾਈ ਅਮਰੀਕ ਸਿੰਘ ਦਾ ਮੋੜਵਾ ਟੈਲੀਫੋਨ ਆਉਂਦਾ AK ਮਿਸ਼ਰਾ ਕੋਲੇ ਕਿ ਤੈਨੂੰ ਪਤਾ ਨੀ ਤੂੰ ਸਾਡੇ ਸਿੰਘ ਦਾ ਕੁਆਟਰ ਜਿਹੜਾ ਹੈਗਾ ਰੱਦ ਕਰਤਾ। ਉਹ ਘਬਰਾ ਗਿਆ AK ਮਿਸ਼ਰਾ,
ਏਕੇ ਮਿਸ਼ਰਾ ਦਾ ਉਹਨਾਂ ਦੇ ਨਾਲ ਜਿਹੜਾ ਪੀਏ ਹੁੰਦਾ ਸੀ, ਫਿਰ ਉਸ ਪੀਏ ਨੂੰ ਭੇਜਿਆ ਗਿਆ ਏਕੇ ਮਿਸ਼ਰਾ ਨੇ ਇੱਕ ਚਿੱਠੀ ਲਿਖ ਕੇ ਲਗਾ ਪੀਏ ਆਪਦੇ ਕੋਲੋਂ ਕਿ ਆ ਤੁਸੀਂ ਜਾਓ ਜਾ ਕੇ ਦਲਵੀਰ ਸਿੰਘ ਦੇ ਦਸਖਤ ਕਰਵਾ ਕੇ ਲੈ ਕੇ ਆਓ। ਉਸ ਐਪਲੀਕੇਸ਼ਨ ਚ ਇਹ ਲਿਖਿਆ ਸੀ ਕਿ ਮੇਰਾ ਕੁਆਟਰ ਜਿਹੜਾ ਰੱਦ ਕੀਤਾ ਸੀ ਬਹਾਲ ਕੀਤਾ ਜਾਵੇ, ਮੁੜ ਬਹਾਲ ਕੀਤਾ ਜਾਵੇ। ਤੇ ਦਲਵੀਰ ਸਿੰਘ ਨੇ ਦਸਖਤ ਕਰਨ ਤੋਂ ਇਨਕਾਰ ਕਰਤਾ ਸੀ, ਕਹਿੰਦਾ ਵੀ ਜਿਹੜੇ ਪੈਨ ਨਾਲ ਉਹਨੇ ਰੱਦ ਕੀਤਾ ਉਸੇ ਨਾਲ ਬਹਾਲ ਕਰੇ, ਬਾਅਦ ਚ ਬਹਾਲ ਕਰਤਾ ਸੀ। ਲੇਕਿਨ ਆਪਰੇਸ਼ਨ ਬਲਿਊ ਸਟਾਰ ਵਾਲੇ ਦਿਨਾਂ ਦੇ ਦੌਰਾਨ ਦਲਵੀਰ ਸਿੰਘ ਤਾਂ ਪਹਿਲਾਂ ਉੱਥੇ ਹੁੰਦਾ ਸੀ, ਦਲਵੀਰ ਸਿੰਘ ਸ਼ਾਇਦ ਪਾਕਿਆ ਚ ਹੋ ਗਿਆ ਸੀ, ਉਹਨਾਂ ਦੇ ਨਾਲ ਦੇ ਕੁਛ ਬੰਦੇ ਉਹਦੇ ਗੁਰੂ ਘਰ ਸੀ। ਸੋ ਆਪਾਂ ਇਹ ਨੀ ਕਹਿ ਸਕਦੇ ਵੀ ਸਾਰੇ ਗੁਰੂ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਕੁਛ ਹੋ ਸਕਦਾ ਵੀ ਵੈਸੇ ਵੀ ਆ ਗਿਆ ਹੋਵੇ, ਲੇਕਿਨ ਜੋ ਉਹਨਾਂ ਦੀਆਂ ਏਜੰਸੀਆਂ ਨੇ ਟਾਰਗੇਟ ਕੀਤੇ ਸੀ ਨਾ ਵੀ ਇੱਥੇ ਕੁਛ ਖਾੜਕੂ ਤੱਤ ਹੋ ਸਕਦੇ ਆ, ਉਹ ਮੇਰੇ ਕੋਲ 32 ਗੁਰੂ ਘਰ ਜਿਹੜੇ ਹੈ ਉਹਦੇ ਚ ਉਹਨਾਂ ਨੇ ਲਏ ਹੋਏ ਸੀ। ਜੀ ਢਿੱਲੋਂ ਸਾਹਿਬ, ਆਖਰੀ ਗੱਲ ਹੈ ਹਵਾਏਂ ਫਿਲਮ ਦਾ ਉਹ ਐਲਾਨ ਕਿ ਜੇ ਏਜੰਸੀਆਂ ਨੂੰ ਪਤਾ ਸੀ ਹਥਿਆਰ ਇੱਥੇ ਪਹੁੰਚੇ ਨੇ ਤਾਂ ਪਹੁੰਚ ਨਹੀਂ ਕਿਉਂ ਦਿੱਤੇ? ਨਹੀਂ ਉਹ ਤਾਂ ਬੜੀ ਹਵਾਏਂ ਤਾਂ ਚਲੋ ਫਿਲਮਾਂ ਦਾ ਫਿਲਮਾਂ ਹੁੰਦੀਆਂ। ਮੈਂ ਤੁਹਾਨੂੰ ਇੱਕ ਦੱਸਦਾ ਬਿਲਕੁਲ ਸਾਹਮਣੇ ਹੈ ਕਹਾਣੀ। ਉਹਨਾਂ ਦਿਨਾਂ ਦੇ ਵਿੱਚ ਵਾਰਡ ਰੇਂਜ ਦਾ ਇੱਕ ਆਈ ਜੀ ਹੁੰਦਾ ਸੀ, ਉਹਦਾ ਨਾਂ ਸੀ ਚਮਨ ਲਾਲ। ਚਮਨ ਲਾਲ ਦੇ ਬਾਰੇ ਬੜਾ ਮਸ਼ਹੂਰ ਸੀ ਕਿ ਉਹ ਬਹੁਤ ਇਮਾਨਦਾਰ ਅਫਸਰ ਸੀਗਾ ਔਰ ਉਹ ਕੋਈ ਗਲਤ ਨੀ ਕਰਦਾ ਸੀ, ਜਾਲੀ ਮੁਕਾਬਲੇ ਵੀ ਨੀ ਹੋਣ ਦਿੰਦਾ ਸੀ। ਤੇ ਚਮਨ ਲਾਲ ਆਪਦੇ ਜਿਹੜੇ ਹੈਗੇ ਜੋ ਉਹਦਾ ਖਾਣ ਪਾਣ ਸੁਤਮਤ ਕੋਲੇ ਹੁੰਦਾ, ਖਾਣ ਪੀਣ ਵਾਲਾ ਚੌਲ ਛੋਲੇ ਵਗੈਰਾ ਉਹ ਨਾਲ ਹੀ ਰੱਖਦਾ ਹੁੰਦਾ ਜੀ। ਇਹ ਉਸ ਵੇਲੇ ਦੀ ਗੱਲ ਹੈ ਜਦੋਂ ਕਾਰ ਸੇਵਾ ਦੇ ਨਾਂ ਹੇਠ 34-35 ਟਰੱਕ ਆਏ, ਉਹ ਹਰਿਮੰਦਰ ਸਾਹਿਬ ਕੰਪਲੈਕਸ ਬਣਨ ਲੱਗੇ, ਸੀਆਰਪੀ ਨੇ ਰੋਕ ਲਈ ਕਿਉਂਕਿ ਚਮਨ ਲਾਲ ਪੈਰਾਮਿਲਟਰੀ ਫੋਰਸਿਸ ਦਾ ਬੰਦਾ ਸੀ। ਸੀਆਰਪੀ ਨੇ ਰੋਕ ਲਿਆ, ਕਹਿੰਦੇ ਜੀ ਇਹ ਤਲਾਸ਼ੀ ਲੈਣੀ ਹੈ, ਉਹ ਕਹਿੰਦੇ ਜੀ ਇਹ ਕਣਕ ਆਈ ਹੈ, ਉਹ ਕਹਿੰਦੇ ਨਹੀਂ ਜੀ ਕਣਕ ਨੀ, ਇਹ ਤਲਾਸ਼ੀ ਲੈਣੀ ਹੈ, ਇਹਦੇ ਵਿੱਚ ਹੋਰ ਹਥਿਆਰ ਵਗੈਰਾ ਹੈਗੇ। ਤਾਂ ਉਸ ਵੇਲੇ ਰੁਕਿਆ ਤੇ ਫਿਰ ਹੋਮ ਮਿਨਿਸਟਰੀ ਦੇ ਵਿੱਚ ਹੁਕਮ ਆਇਆ ਸੀ ਕਿ ਇਹਨਾਂ ਨੂੰ ਜਾਣ ਦਿਓ, ਪਰ ਉਸ ਪ੍ਰੋਸੈਸ ਦੇ ਵਿੱਚ ਚਮਨ ਲਾਲ ਅਸਤੀਫਾ ਦੇ ਕੇ ਵਾਪਸ ਚਲਾ ਗਿਆ ਸੀ ਕਿ ਮੈਂ ਪੰਜਾਬ ਚ ਕੰਮ ਨਹੀਂ ਕਰਨਾ। ਤੇ ਬਾਕੀ ਗੱਲ ਜੇ ਹਰਮੇਲ ਜੀ ਦੇਖਣਾ ਆਪਣਾ ਸੋਰੀ ਸੁਰਨੈਦ ਜੀ ਆਪਾਂ ਦੇਖੀਏ ਤਾਂ ਸਾਡੇ ਕੋਲ ਐਮ ਕੇ ਧਰ ਦੀ ਕਿਤਾਬ ਪਈ ਹੈ, ਓਪਨ ਸੀਟ ਉਹਦੇ ਵਿੱਚ ਸਾਰਾ ਕੁਛ ਲਿਖਿਆ ਕਿ ਕਿਵੇਂ ਜਦੋਂ ਆਪਣੇ ਭਾਈ ਜਸਵੀਰ ਸਿੰਘ ਨੂੰ ਜੇਲ੍ਹ ਚੋਂ ਛੱਡਿਆ ਗਿਆ ਜੋਧਪੁਰ ਦੇ ਵਿੱਚੋਂ, ਕਿਵੇਂ ਇਹਨਾਂ ਨੂੰ ਲਿਆਂਦਾ ਗਿਆ ਇੱਥੇ ਬਾਅਦ ਦੇ ਵਿੱਚ, ਕਿੰਨੇ ਹਥਿਆਰ ਦਿੱਤੇ ਗਏ ਉਦੋਂ ਪਹਿਲਾਂ, ਹਥਿਆਰ ਹਰਿਮੰਦਰ ਸਾਹਿਬ ਦੇ ਵਿੱਚ ਕਿੰਨੇ ਪਹੁੰਚਾਏ ਗਏ, ਬੜਾ ਕੁਛ ਆਇਆ ਪਿਆ ਇਹਦੇ ਵਿੱਚ, ਸ਼ੱਕ ਹੀ ਕੋਈ ਹੈ ਏਜੰਸੀਆਂ ਨੇ ਸਾਰਾ ਕੁਛ। ਆਪਾਂ ਇੱਕ ਹੱਥ ਨਾਲ ਕਦੇ ਤਾਰੀ ਨੀ ਬਾਈ ਹੁੰਦੀ, ਸਾਡੇ ਤੋਂ ਵੀ ਕੁਛ ਗਲਤੀਆਂ ਹੋਈਆਂ ਹੁੰਦੀਆਂ, ਲੇਕਿਨ ਬਹੁਤ ਸਾਰੀਆਂ ਗਲਤੀਆਂ ਏਜੰਸੀਆਂ ਆਪ ਕਰਵਾਉਂਦੀਆਂ, ਕਿਉਂਕਿ ਪੋਲੀਟੀਕਲ ਜਿਹੜੀ ਪੋਲੀਟੀਕਲ ਜਿਹੜੀ ਸਰਕਾਰ ਹੁੰਦੀ ਹੈ ਨਾ, ਸਰਕਾਰ ਉਹ ਨਹੀਂ ਹੁੰਦੀ। ਇਹ ਮਤ ਭੁੱਲੋ ਹੁਣ ਕਿ ਸਰਕਾਰ ਉਸ ਵੇਲੇ ਇੱਦਾਂ ਕਹਿੰਦੀ ਸੀ ਤੇ ਅੱਜ ਨਰਿੰਦਰ ਮੋਦੀ ਸਰਕਾਰ ਇੱਕ ਹੋਰ ਹੈ ਜਿਹਨੂੰ ਅਸੀਂ ਇੰਡੀਅਨ ਸਟੇਟ ਕਹਿ ਦਿੰਦੇ ਹਾਂ। ਇੰਡੀਅਨ ਸਟੇਟ ਜਿਹੜੀ ਹੈਗੀ ਉਹ ਕਿਵੇਂ ਕੰਮ ਕਰਦੀ ਹੈ, ਉਹ ਇੰਡੀਅਨ ਸਟੇਟ ਨੇ ਫੈਸਲਾ, ਇੰਡੀਅਨ ਸਟੇਟ ਹੀ ਫੈਸਲਾ ਕਰਦੀ ਹੈ ਕਿ ਆ ਪ੍ਰਧਾਨ ਮੰਤਰੀ ਨੇ ਰਹਿਣਾ ਕਿ ਨਹੀਂ ਰਹਿਣਾ। ਇਸ ਲਈ ਇੰਡੀਅਨ ਸਟੇਟ ਦੀ ਇਹ ਸਟੇਟਾਂ ਸਾਰੀਆਂ ਕੰਮਾਂ ਚ ਹੈ। ਜੇ ਅਸੀਂ ਅਮਰੀਕਾ ਦੀ ਗੱਲ ਵੀ ਕਰੀਏ ਤਾਂ ਕੈਨੇਡੀ ਦੀ ਮੌਤ ਅੱਜ ਤੱਕ ਨੀ ਪਤਾ ਲੱਗਿਆ ਉਹ ਕਿਵੇਂ ਮਰਵਾਇਆ, ਉਹ ਬੜਾ ਕੁਛ ਅੰਦਰ ਅੰਦਰ ਹੁੰਦਾ। ਬਿਲਕੁਲ ਠੀਕ ਹੈ ਤੁਹਾਡੀ ਗੱਲ ਜੀ। ਸੋਟੇਲਾ ਸਾਹਿਬ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ? ਬਸ ਦੁਆਈ ਕਰ ਸਕਦੇ ਹਾਂ, ਇਹੀ ਕਰ ਸਕਦੇ ਦੁਆ ਕੇ ਵਾਹਿਗੁਰੂ ਸਮਤ ਬਖਸ਼ੇ, ਅਸੀਂ ਏਜੰਸੀਆਂ ਦੀਆਂ ਖੇਡਾਂ ਤੋਂ ਬਚ ਕੇ ਰਹੀਏ। ਇਸ ਵੇਲੇ ਫਿਰ ਪੰਜਾਬ ਦੇ ਵਿੱਚ ਏਜੰਸੀਆਂ ਆਪਣਾ ਕੰਮ ਕਰਨਾ ਉਹਨਾਂ ਨੇ ਸ਼ੁਰੂ ਕੀਤਾ ਹੋਇਆ, ਏਜੰਸੀਆਂ ਨੇ ਵੀ ਕੀਤਾ ਹੋਇਆ ਤੇ ਪੋਲੀਟੀਕਲ ਪਾਰਟੀਆਂ ਨੇ ਵੀ ਕੀਤਾ ਹੋਇਆ। ਫਿਰ ਦੁਆਰਾ ਉਹਨਾਂ ਹਾਲਾਤਾਂ ਵੱਲ ਨੂੰ ਪੰਜਾਬ ਨੂੰ ਵਧਾਉਣ ਦੇ ਯਤਨ ਕੀਤੇ ਜਾ ਰਹੇ ਹੈ, ਨਵੇਂ ਨਵੇਂ ਖਾੜਕੂ ਲੀਡਰਾਂ ਦੇ ਰੂਪ ਦੇ ਵਿੱਚ ਤਾਂਘਪੋਸ਼ ਕਰਨ ਵਾਸਤੇ ਸ਼ਿੰਗਾਰਿਆ ਜਾ ਰਿਹਾ ਬੰਦਿਆਂ ਨੂੰ, ਸਟੇਟਮੈਂਟਾਂ ਦਵਾਈਆਂ ਜਾ ਰਹੀਆਂ, ਬੜਾ ਕੁਛ ਹੋ ਰਿਹਾ, ਇਹ ਤੋਂ ਬਚਣ ਦੀ ਲੋੜ ਹੈ। ਮੁਕਾਬਲਤਨ ਅਸੀਂ ਇਹ ਕਹਿ ਸਕਦੇ ਹਾਂ ਕਿ ਮੁਸਲਮਾਨਾਂ ਦੇ ਮੁਕਾਬਲਤਨ ਸਾਡੇ ਜਿਹੜੇ ਪੰਜਾਬ ਦੇ ਲੋਕ ਹੈਗੇ ਉਹ ਥੋੜੇ ਜਿਹੇ ਜ਼ਿਆਦਾ ਸੁਚੇਤ ਹੈ। ਮੁਸਲਮਾਨ ਵੀ ਖੈਰ ਬਹੁਤ ਵੱਡੇ ਹੈ, ਜੇ ਆਪਾਂ ਅਬੁਲ ਕਲਾਮ ਆਜ਼ਾਦ ਦੀ ਗੱਲ ਕਰੀਏ ਤਾਂ ਕਿੱਡਾ ਵੱਡਾ ਸੈਂਟਿਸਟ ਸੀਗਾ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਗਾ ਕਿ ਇਸ ਵੇਲੇ ਭਾਰਤ ਦੇ ਉੱਤੇ ਬਹੁਤ ਵੱਡਾ ਕਮਿਊਨਲਿਜ਼ਮ ਦਾ ਖਤਰਾ ਮੰਡਰਾ ਰਿਹਾ। ਭਾਰਤ ਦੀਆਂ ਜਿਹੜੀਆਂ ਸੈਕੂਲਰ ਤਾਕਤਾਂ ਹੈ, ਸੈਕੂਲਰ ਤਾਕਤਾਂ ਨੂੰ ਆਪਣਾ ਫਰਜ਼ ਪਛਾਣਨਾ ਚਾਹੀਦਾ। ਜੇ ਸੈਕੂਲਰ ਤਾਕਤਾਂ ਇਕਮੁੱਠ ਹੋ ਜਾਣ ਤਾਂ 2019 ਦੀ ਚੋਣ ਦੇ ਵਿੱਚ ਕਮਿਊਨਲ ਫੋਰਸਿਸ ਨੂੰ ਹਰਾਇਆ ਜਾ ਸਕਦਾ। ਅਗਰ ਸੈਕੂਲਰ ਫੋਰਸਿਸ ਨੇ ਹੁਣ ਆਪਣਾ ਇਤਿਹਾਸਕ ਭੂਮਿਕਾ ਨਾ ਨਿਭਾਈ, ਆਪਣਾ ਫਰਜ਼ ਨਾ ਪਛਾਣਿਆ, ਤਾਂ ਮੈਨੂੰ ਜਿਹੜਾ ਡਰ ਸਤਾ ਰਿਹਾ ਹੈ ਸੁਖਨੈਦ ਜੀ, ਉਹ ਹੈ ਕਿ ਜੋ ਕੁਛ ਫਾਸਿਜ਼ਮ ਨੇ ਜਰਮਨ ਤੋਂ ਸ਼ੁਰੂ ਹੋ ਕੇ ਯਹੂਦੀਆਂ ਨੂੰ ਕਿਵੇਂ ਗੈਸ ਚੈਂਬਰਾਂ ਦੇ ਵਿੱਚ ਸੁੱਟ ਸੁੱਟ ਕੇ ਮਾਰਿਆ ਸੀ, ਕਿਵੇਂ ਖਾਤਮਾ ਕੀਤਾ ਸੀ, ਉਹ ਫਾਸਿਸਟ ਤਾਕਤਾਂ ਜਿਹੜੀਆਂ ਪੈਦਾ ਹੋ ਗਈਆਂ ਬੜੀ ਤੇਜ਼ੀ ਨਾਲ ਸਪੀਡ ਨਾਲ ਵੱਧ ਰਹੀਆਂ। ਜੇ ਇਹਨਾਂ ਨੂੰ ਠੱਲ ਨਾ ਪਾਈ ਤਾਂ 2019 ਤੋਂ ਬਾਅਦ ਇਹਨਾਂ ਨੇ ਇੰਨੀ ਭਿਆਨਕਤਾ ਲਿਆ ਦੇਣੀ ਹੈ ਕਿ ਘੱਟ ਗਿਣਤੀਆਂ ਨਾ, ਘੱਟ ਗਿਣਤੀ ਨਾ ਦੀ ਤੇ ਚੀਜ਼ ਕੋਈ ਛਾਉਣੀ ਨਹੀਂ। ਮੁਸਲਮਾਨਾਂ ਨੂੰ ਤਾਂ ਪਹਿਲਾਂ ਹੀ ਕਹਿ ਰਹੇ ਹੈ ਕਿ ਜੇ
ਤੁਸੀਂ ਖਾਣਾ ਪਾਣਾ ਆਪਣੀ ਮਰਜ਼ੀ ਨਾਲ ਸਾਡੀ ਮਰਜ਼ੀ ਮੁਤਾਬਕ ਨਹੀਂ ਖਾਣਾ ਤੇ ਪਾਕਿਸਤਾਨ ਚਲੇ ਜਾਓ। ਸਾਨੂੰ ਉਹ ਪਹਿਲੇ ਕਹਿ ਰਹੇ ਹੈ ਕਿ ਸਿੱਖ ਜਿਹੜੇ ਹੈਗੇ ਹੈ ਇਹਨਾਂ ਦੀ ਤਾਂ ਵੱਖਰੀ ਹੋਂਦ ਹੀ ਹੈਗੀ, ਇਹ ਹਿੰਦੂ ਧਰਮ ਦਾ ਇਹ ਹਿੰਦੂ ਧਰਮ ਦਾ ਹਿੱਸਾ। ਸੋ ਭਾਰਤ ਜਿਹੜਾ ਹੈਗਾ ਬਹੁਤ ਕੌਮਾਂ ਬਹੁਤ ਧਰਮਾਂ ਦਾ ਦੇਸ਼ ਹੈ, ਇੱਕ ਸੈਕੂਲਰ ਦੇਸ਼ ਹੈ, ਇੱਕ ਬੜਾ ਖੁਸ਼ਬੂਦਾਰ ਫੁੱਲ ਹੈ ਤੇ ਇਸ ਖੁਸ਼ਬੂਦਾਰ ਫੁੱਲ ਨੂੰ ਜੇ ਬਚਾਉਣਾ ਸੈਕੂਲਰ ਧਿਰਾਂ ਨੂੰ ਆਪਣੀ ਜਿਹੜੀ ਹੈਗੀ ਹੈ ਜ਼ਿੰਮੇਵਾਰੀ ਛੱਡਣੀ ਚਾਹੀਦੀ, ਉਹਨਾਂ ਨੂੰ ਇਕਮੁੱਠ ਹੋਣਾ ਚਾਹੀਦਾ, ਇਸ ਦੇਸ਼ ਦੇ ਸੈਕੂਲਰ ਤਾਣੇ ਬਾਣੇ ਨੂੰ ਬਚਾਉਣਾ ਚਾਹੀਦਾ। ਸੋ ਬਹੁਤ ਮਿਹਰਬਾਨੀ ਢਿੱਲੋਂ ਸਾਹਿਬ, ਬੜੇ ਕੀਮਤੀ ਵਿਚਾਰ ਤੁਸੀਂ ਦਿੱਤੇ ਤੇ ਲਾਸਟ ਵਾਲਾ ਸੁਝਾਅ ਸੱਚੀ ਅਮਲ ਕਰਨ ਵਾਲਾ ਦੋਸਤੋ। ਸੋ ਢਿੱਲੋਂ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਸਿੱਧੂ ਲਾਈਵ ਸ਼ੋਅ ਦਾ ਹਿੱਸਾ ਬਣਨ ਦੇ ਵਾਸਤੇ। ਆਉਂਦੇ ਹਫ਼ਤੇ ਹੋਰ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ ਤੁਹਾਡੇ ਨਾਲ। ਬਹੁਤ ਮਿਹਰਬਾਨੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਜਿੰਨੇ ਵੀ ਸਾਡੇ ਪੰਜਾਬ ਦੇ ਸਰੋਤੇ ਦੇਸ਼ ਪ੍ਰਦੇਸ਼ ਦੇ ਵਿੱਚ ਬੈਠੇ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਮਿਹਰਬਾਨੀ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ। ਤੇ ਦੋਸਤੋ ਢਿੱਲੋਂ ਸਾਹਿਬ ਦਾ ਨੰਬਰ ਹੈ ਜਿਹੜਾ ਜੀ ਉਹ ਹੈ 981-442-2524 9814444434 ਇਕੱਠੀ ਅੱਖ ਦੇ ਫੋਰ ਜਿੰਨੇ ਫੋਰ ਤੇ 2524 2524 ਬੋਲੇ ਤੋਂ 981-442-2524 ਮੁਖਤਾਰ ਸਿੰਘ ਢਿੱਲੋਂ ਸਾਹਿਬ ਦੇ ਨੰਬਰ ਨੇ ਇਹ ਤੇ ਇਨ੍ਹਾਂ ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਫਿਰ ਤਾਲਮੇਲ ਕਰ ਸਕਦੇ ਹੋ। ਸੋ ਸੁਣਦੇ ਰਹੋ ਜੀ ਰੇਡੀਓ ਚੰਨ ਪ੍ਰਦੇਸ਼ੀ, ਬ੍ਰੇਕ ਤੋਂ ਬਾਅਦ ਗੱਡੀ ਗੇਅਰ ਦੇ ਵਿੱਚ ਪਾਉਂਦੇ ਹੋਏ ਅਗਲੇ ਟੌਪਿਕ ਵੱਲ ਵੱਧਦੇ ਹਾਂ।